वाहेगुरु जी का खालसा, वाहेगुरु जी की फतेह। सिख चैनल के प्यारे दर्शकों, हमेशा तुसी बर्मिंगम तो ही साड़ी आवाज सुनते हो। अज टोरंटो कैनेडा तो यह प्रोग्राम लाइव थोड़े को पहुंच रहा है। सिख चैनल ने थानू यह संदेश दिता सी कि असी वर्ल्ड वाइड प्रोग्राम शुरू कर रहे हैं, तो कल का पहला रात का प्रोग्राम इतों टोरंटो डिक्सी रोड गुरुद्वारे तो आप जी ने देखा। उस प्रोग्राम दे विच तुसी कीर्तन स्पीचां ते होर कई चीज़ां सुनिया ने। सो लाओ उस प्रोग्राम दे बारे जो राती होया ते गुरनाम सिंह, डॉक्टर गुरनाम सिंह उत्थे सीगे, उन्होंने पहला पुछदे आ ते वह इस गल नूं रीकैप करनगे। डॉक्टर गुरनाम सिंह जी, जो राती प्रोग्राम आया उस दे बारे थोड़ी दस्सो थोड़ी। वाहेगुरु जी का खालसा, वाहेगुरु जी की फतेह। संगतां ने देख ही लिया प्रोग्राम, और मैं ये दावे ना कहना भी हिस्टोरिकल इवेंट सी कल, क्योंकि एक तो असी जो प्रोग्राम किया इतना सानू उत्थे स्वागत मिलिया, इतना निक मिलिया, और मैनू ये बहुत खुशी की गल सी जो असी बाद च बाहर इंटरव्यूज लईआं, जिहड़े नौजवान सीगे एजुकेटिड नौजवान साडे कोल दौड़ दौड़ के साडे कोल आउंदे सी भी अज सानू इदां लगदा भी कनेडा की हिस्टरी, एक नवी हिस्टरी शुरू हो रही है। तो बड़े उन्होंने अच्छे अच्छे सानू सुझाव दिते, और एक मैं एग्जाम्पल दिना, एक बजुर्ग भी सी उन्हां दा नाम बाबा पूरन सिंह, वह मेरा ख्याल 90 ईयर्स दे होणगे। उन्होंने कहिंदे सी मैं उठण लगा सी, मैं जाण लगा सीगा, क्योंकि सब उस तो पहला पंत भाई पंतप्रीत सिंह जी की कथा सी, क्योंकि कई कथा सुनने आए सके, तो वह भी बाबा जी कहिंदे सी मैं भी कथा सुनने आया सी, मैं उठण लगा सी। फिर मैंने थोड़ा जा मेरे कान च एक गल पै गई भी इतने कोई सिख चैनल शुरू हो रही, फिर मैं क्यूरियोसिटी नाल मैं बैठा रहा, कहिंदा मैं सुनता रहा, तो मेरे जिदा मेरी मैंने जवानी मिल गई, मैंने जो मेरी शरीर के बच्चे बल आई जाए, तो वह फिर बाद च उन्होंने जिनी भी उन्होंने माया गुरु घर जेब सी उन्होंने देती सानू, तो वह कह रहे भी मेरी जो सुपने आज वह पूरे होने लगे आ। सो ये इतना का यानी कि उत्ते उत्साह सगा। सो जे इस लैवल से सानू सपोर्ट मिली जाएगी तो थोड़ी समय के मेरा ख्याल कनेडा भी शायद तो यूरोप नालों भी अगे बुलंदियां चल जाएगा। हाँ जी, बहुत बहुत धन्यवाद गुरनाम सिंह जी। इतों के प्रोग्राम भी प्रजेंट करते हैं अमनप्रीत सिंह जी, तुसी दसो कि उत्थे दी गिनती मेरे ख्याल काफ़ी दसी है, जिदा डॉक्टर गुरनाम सिंह उन्होंने दसिया, तो तुसी इत्थे रह रहे हो, तुसी की फील करते हो कि जो सिख चैनल इंग्लैंड तो हुण वर्ल्ड वाइड जाने लई पहला जो स्टैप है वह इतने कैनेडा दे असी आए हैं, तो तुम इतने की जी कहो जे वेलकम करते हैं, तो कहो जी गल हैगी, कहो जे हालात ने। सब तो पहला तो धन्यवाद भाई साहब तुहाडा, और सिख चैनल देख रहे सारे दर्शकों नूं अमनप्रीत सिंह वालों वाहेगुरु जी का खालसा, वाहेगुरु जी की फतेह। सब तो पहला तो मैं धन्यवादी हाँ साहिब श्री गुरु ग्रंथ साहिब जी का, जिन्हां की अपार बख्शिश का सदका जिहड़ा एक कारज इत्थे कैनेडा की लॉन्च का नॉर्थ अमेरिका का सीगा वह संभव हो सकिया, और दूसरे नंबर से कल जिहड़ा साडा प्रोग्राम जिहड़ा कैनेडा का पहला कीर्तन दरबार प्रोग्राम असी आयोजित किया सी, वह बहुत ही महाराज साहब की कृपा और संगत की असीस का सदका अपार काम पूरा कामयाब रहा। पूरा जिहड़ा हॉल सीगा उत्थे डिक्सी गुरु घर का, वह पूरा जिहड़ा हॉल भरिया होया सी संगतां दे नाल, और खास जिहड़ी गल वह देखण नूं सानूं इह मिली कि इत्थे जिहड़ी यूथ जिहड़ा इत्थों दा जिहड़े यंग बच्चे सीगे ਉਹ ਸਾਡੇ ਨਾਲ ਜਦੋਂ ਪ੍ਰੋਗਰਾਮ ਤੋਂ ਬਾਅਦ ਜਦੋਂ ਸਾਡੀ ਉਹਨਾਂ ਦੇ ਨਾਲ ਜਿਹੜੀ ਇੰਟਰੈਕਸ਼ਨ ਹੋਈ ਤਾਂ ਉਹ ਇੰਨੀ ਕੁ ਇੰਟਰੈਕਸ਼ਨ ਪੋਜ਼ਿਟਿਵ ਸੀਗੀ, ਔਰ ਉਹਨਾਂ ਤੋਂ ਜਿਹੜਾ ਸਾਨੂੰ ਰਿਸਪੋਂਸ ਮਿਲਿਆ ਉਹ ਅਨਬਿਲੀਵੇਬਲ ਸੀਗਾ, ਔਰ ਜਿੱਦਾਂ ਉਹ ਕੋਈ ਚੀਜ਼ ਮੰਗਦੇ ਸੀਗੇ ਕਿ ਸਾਨੂੰ ਕੋਈ ਇੱਕ ਪਲੇਟਫਾਰਮ ਮਿਲੇ ਜਿਹਦੇ ਉੱਪਰ ਉਹ ਆਪਣਾ ਜਿਹੜਾ ਹੈਗਾ ਆਪਣੀ ਅਬਿਲਿਟੀਜ਼ ਜਿਹੜੀਆਂ ਉਹਨਾਂ ਦੀਆਂ ਕੈਪੇਬਿਲਿਟੀਜ਼ ਨੇ ਉਹਨਾਂ ਨੂੰ ਸ਼ੋਅ ਕਰ ਸਕਣ। ਸੋ ਇਹਦੇ ਲਈ ਮੈਂ ਧੰਨਵਾਦੀ ਹਾਂ ਜਿਹੜੀ ਇੰਗਲੈਂਡ ਤੋਂ ਤੁਹਾਡੇ ਟੀਮ ਨੇ ਜਿਹੜਾ ਇਹ ਕਾਰਜ ਕੀਤਾ, ਬਹੁਤ ਮਿਹਨਤ ਕੀਤੀ ਪਿਛਲੇ  6-7 ਮਹੀਨਿਆਂ ਤੋਂ ਤੁਸੀਂ ਇਹਨੂੰ ਬੈਕ ਐਂਡ ਫੋਰਥ ਜਿਹੜਾ ਰਨ ਕਰ ਰਹੇ ਸੀਗੇ, ਔਰ ਅੱਜ ਜਿਹੜਾ ਇਹ ਕਾਰਜ ਜਿਹੜਾ ਸੰਭਵ ਹੋ ਸਕਿਆ। ਇੱਥੇ ਜਿਹੜੀਆਂ ਪ੍ਰੋਬਲਮਸ ਨੇ ਯੂਥ ਦੀਆਂ, ਜਿੱਦਾਂ ਇੱਥੇ ਜਿਹੜਾ ਯੂਥ ਹੈਗਾ ਉਹ ਸਿੱਖੀ ਤੋਂ ਬਹੁਤ ਪਿੱਛੇ ਹਟਦਾ ਜਾ ਰਿਹਾ, ਸੋ ਮੈਂ ਸੋਚ ਰਿਹਾ ਕਿ ਹੁਣ ਸਿੱਖ ਚੈਨਲ ਦੇ ਇੱਥੇ ਨੌਰਥ ਅਮੈਰੀਕਾ ਦੇ ਵਿੱਚ ਲਾਂਚ ਹੋਣ ਦੇ ਨਾਲ ਜਿਹੜਾ ਉਹ ਯੂਥ ਹੈਗਾ ਅਸੀਂ ਉਹਨਾਂ ਨੂੰ ਪ੍ਰੋਪਰ ਕਾਉਂਸਲਿੰਗਸ ਗਾਈਡੈਂਸ ਕਰਕੇ, ਜਾਂ ਜਿਹੜੇ ਉਹਨਾਂ ਦੇ ਪ੍ਰੋਗਰਾਮਸ ਨੇ ਕਮਿਊਨਿਟੀ ਪ੍ਰੋਗਰਾਮਸ ਨੇ, ਜਾਂ ਉਹਨਾਂ ਦੇ ਵਿੱਚ ਗੁਰਮਤਿ ਪ੍ਰਚਾਰ ਦੇ ਜਿਹੜੇ ਪ੍ਰੋਗਰਾਮਸ ਨੇ ਉਹਨਾਂ ਦੇ ਵਿੱਚ ਸਿੱਖ ਫਲਸਫੇ ਦਾ ਪਸਾ
ਪਸਾਰ ਜਿਹੜਾ ਹੈਗਾ ਜਾਂ ਪ੍ਰਚਾਰ ਦੇ ਲਈ ਅਸੀਂ ਕੁਛ ਇੱਦਾਂ ਦੇ ਪ੍ਰੋਗਰਾਮਸ ਆਪਾਂ ਇੱਥੋਂ ਰਨ ਕਰਾਂਗੇ। ਤੁਹਾਡੇ ਸਾਰੇ ਤੁਸੀਂ ਸਾਡੇ ਤੋਂ ਸੀਨੀਅਰ ਹੋ, ਤੁਹਾਡੀ ਕਾਇੰਡ ਗਾਈਡੈਂਸ ਔਰ ਜਿਹੜਾ ਤੁਹਾਡੇ ਨਾਲ, ਔਰ ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ। ਕੱਲ ਅਸੀਂ ਜਿਹੜੇ ਇੱਥੇ ਰੇਡੀਓ ਲੋਕਲ ਰੇਡੀਓ ਪ੍ਰੋਗਰਾਮਸ ਨੇ ਉਹਨਾਂ ਦੇ ਉੱਪਰ ਜਿਹੜਾ ਹੈਗਾ ਸਿੱਖ ਚੈਨਲ ਦੀ ਪ੍ਰਮੋਸ਼ਨ ਦੇ ਲਈ, ਸਿੱਖ ਚੈਨਲ ਦੇ ਬਾਰੇ ਲੋਕਾਂ ਨੂੰ ਦੱਸਣ ਦੇ ਲਈ ਅਸੀਂ ਗਏ, ਔਰ ਉੱਥੇ ਡਾਕਟਰ ਸਾਹਿਬ ਨੇ ਇੰਨੇ ਵਿਸਥਾਰ ਪੂਰਵਕ ਜਿਹੜੇ ਸਾਡੇ ਪ੍ਰੋਗਰਾਮਸ ਜਾਂ ਜਿਹੜਾ ਸਿੱਖ ਚੈਨਲ ਦਾ ਜਿਹੜਾ ਥੀਮ ਹੈਗਾ, ਜਿਹੜਾ ਸਿੱਖ ਚੈਨਲ ਦਾ ਮੇਨ ਫਲਸਫਾ ਹੈਗਾ, ਉਹਨੂੰ ਇੰਨੇ ਵਧੀਆ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਲੋਕਾਂ ਦੀਆਂ ਉੱਥੇ ਸਟੂਡੀਓ ਦੇ ਵਿੱਚ ਹੀ ਸਾਨੂੰ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ, ਔਰ ਲੋਕਾਂ ਨੇ ਜਿਹੜਾ ਉਹ ਪ੍ਰੋਗਰਾਮ ਜਿਹੜਾ ਅਸੀਂ ਡਿਕਸ਼ੀ ਗੁਰੂ ਘਰ ਦਾ ਕੱਲ ਪ੍ਰੋਗਰਾਮ ਅਨਾਊਂਸ ਕੀਤਾ ਸੀ, ਉਹ ਰੇਡੀਓ ਤੇ ਸਾਡੀ ਇੰਨੀ ਪੋਜ਼ਿਟਿਵ ਟਾਕ ਜਿਹੜੀ ਸੀ, ਜਿਹੜੀ ਸਾਡੀ ਉੱਥੇ ਕਨਵਰਸੇਸ਼ਨ ਹੋਈ, ਉਹਨੂੰ ਦੇਖ ਕੇ ਉੱਥੇ ਸੰਗਤਾਂ ਦਾ ਜਿਹੜਾ ਇਕੱਠ ਸੀਗਾ ਉਹ ਅਨਬਲੀਵੇਬਲ ਸੀਗਾ ਜੀ। ਬਹੁਤ ਬਹੁਤ ਧੰਨਵਾਦ ਅਮਨਪ੍ਰੀਤ ਸਿੰਘ ਜੀ। ਸਰਦਾਰ ਕੁਲਦੀਪ ਸਿੰਘ ਜੀ, ਤੁਸੀਂ ਮੇਰੇ ਖਿਆਲ ਤਕਰੀਬਨ ਪਿਛਲੇ ਇੱਥੇ 35 ਸਾਲ ਤੋਂ ਰਹਿ ਰਹੇ ਹੋ ਤੇ ਰੇਡੀਓ ਦੇ ਕਾਫੀ ਇੱਥੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਤੇ ਸਿੱਖ ਚੈਨਲ ਹੁਣ ਇੱਥੇ ਆਇਆ, ਪਹਿਲੀ ਵਾਰੀ ਆਇਆ ਤੇ ਤੁਸੀਂ ਕਿਹੋ ਜਿਹਾ ਫੀਲ ਕਰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਮੈਂ ਸਿੱਖ ਚੈਨਲ ਦੇ ਜਿੰਨੇ ਵੀ ਯੂਕੇ ਦੀ ਟੀਮ ਤੇ ਯੂਕੇ ਦੇ ਪ੍ਰਬੰਧਕ ਹੈਗੇ ਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਸਿੱਖ ਚੈਨਲ ਨੂੰ ਅੱਗੇ ਇੰਨਾ ਵਧਾ ਕੇ ਟੋਰਾਂਟੋ ਦੇ ਵਿੱਚ ਲਿਆਂਦਾ। ਅਸੀਂ ਬੜੇ ਥੈਂਕਫੁੱਲ ਹਾਂ ਇਸ ਚੀਜ਼ ਦੇ ਬਾਰੇ ਦੇ ਵਿੱਚ। ਤੇ ਇਸੇ ਦੇ ਨਾਲ ਹੀ ਜਿਹੜੇ ਸਾਡੇ ਯੂਥ ਜਿਹੜੇ ਪਿੱਛੇ ਹਟ ਰਹੇ ਸਿੱਖਇਜ਼ਮ ਦੇ ਵਿੱਚੋਂ, ਸਿੱਖ ਚੈਨਲ ਦੇ ਥਰੂ ਉਹ ਬਹੁਤ ਜ਼ਿਆਦਾ ਫਾਇਦਾ ਉਠਾਉਣਗੇ ਔਰ ਅੱਗੇ ਵੱਧ ਚੜ੍ਹ ਕੇ ਅਸੀਂ ਵੀ ਮਿਹਨਤ ਕਰਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਬਣਾ ਕੇ ਉਸ ਤੋਂ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ। ਜਿੰਨੇ ਵੀ ਹੋਰ ਸਾਡੇ ਪ੍ਰੋਗਰਾਮ ਹੈਗੇ ਆ ਉਹ ਸਾਰੇ ਅੱਗੇ ਅਸੀਂ ਟਾਈਮ ਬੇ ਟਾਈਮ ਤੇ ਦੱਸਦੇ ਰਹਾਂਗੇ ਕਿ ਕੀ ਪ੍ਰੋਗਰਾਮ ਕਰ ਚੱਲਣਾ ਅੱਗੇ। ਤੇ ਇੰਨਾ ਕਹਿ ਕੇ ਮੈਂ ਅੱਗੇ ਬਹੁਤ ਬਹੁਤ ਧੰਨਵਾਦ। ਦੇਖੋ ਹੁਣ ਜਿਹੜੇ ਕੈਨੇਡਾ ਦੇ ਰਹਿਣ ਵਾਲੇ ਕਾਫੀ ਦੇਰ ਤੋਂ ਉਹਨਾਂ ਦੇ ਆ ਰਹੇ ਨੇ, ਤੇ ਕਿਉਂਕਿ ਮੈਂ ਤਾਂ ਇਹੀ ਕਹਾਂਗਾ ਸਾਡੇ ਤਿੰਨ ਸੀਨੀਅਰ ਅਸੀਂ, ਡਾਕਟਰ ਗੁਰਨਾਮ ਸਿੰਘ ਜੀ, ਇੱਧਰ ਡਾਕਟਰ ਸਾਧੂ ਸਿੰਘ ਜੀ, ਤੇ ਮੈਂ ਤਾਂ ਆਪਣਾ ਨਾਂ ਨਾ ਹੀ ਲਵਾਂ ਤਾਂ ਠੀਕ ਹੈ। ਡਾਕਟਰ ਸਾਧੂ ਸਿੰਘ ਜੀ, ਤੁਸੀਂ ਗਾਹੇ ਵਗਾਹੇ ਇੱਥੇ ਆਉਂਦੇ ਰਹੇ ਹੋ, ਸਿੱਖ ਚੈਨਲ ਪਿਛਲੇ 3 ਸਾਲਾਂ ਤੋਂ ਹੋਂਦ ਦੇ ਵਿੱਚ ਆਇਆ, ਕਿੰਨੀਆਂ ਬੁਲੰਦੀਆਂ ਵੱਲ ਇਹ ਤੁਰਿਆ, ਤੇ ਹੁਣ ਆਹ ਇੱਕ ਹੋਰ ਵੱਡੀ ਪਲਾਂਘ ਮਾਰੀ ਹੈ ਜਿਹੜੀ ਨਾਰਥ ਅਮਰੀਕਾ ਦੇ ਵਿੱਚ ਇਹ ਲਾਂਚ ਕੀਤਾ ਹੈਗਾ, ਤੇ ਇਹਦੇ ਬਾਰੇ ਤੁਸੀਂ ਕਾਫੀ ਕਿਹੋ ਜਿਹਾ ਹੋਣਾ ਚਾਹੀਦਾ, ਕਿਹੋ ਜਿਹੀ ਗੱਲ ਹੈ? ਕਿਉਂਕਿ ਅਮਨਪ੍ਰੀਤ ਨੇ ਗੱਲ ਕੀਤੀ ਹੈ ਕਿ ਸੀਨੀਅਰ ਬੰਦੇ ਤੁਸੀਂ ਇੱਥੇ ਆਏ ਹੋ ਵੀ ਇਹਨਾਂ ਨੂੰ ਕੋਈ ਨਾ ਕੋਈ ਗਾਰਡਨ ਦੇ ਕੇ ਜਾਣੀ ਹੈਗੀ ਆ, ਕਿਹੋ ਜਿਹੇ ਪ੍ਰੋਗਰਾਮ ਹੋਣਗੇ ਤੇ ਕਿਹੋ ਜਿਹੀ ਅਸੀਂ ਉਮੀਦ ਰੱਖਦੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਕਹਿ ਲਈਏ ਤਾਂ ਅਤਕਥਨੀ ਨਹੀਂ ਹੋਵੇਗੀ ਕਿ ਅੱਜ ਤੁਸੀਂ ਸਾਨੂੰ 7 ਸਮੁੰਦਰਾਂ ਤੋਂ ਪਾਰ ਬੈਠੇ ਸੁਣ ਰਹੇ ਹੋ, ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ, ਅਤੇ ਸਿੱਖ ਚੈਨਲ ਤੁਹਾਡਾ ਆਪਣਾ ਚੈਨਲ। ਜਦੋਂ ਮਈ ਦੇ ਵਿੱਚ ਅਸੀਂ ਸੈਨੋਜ਼ੇ ਤੋਂ ਉੱਥੋਂ ਸ਼ੁਰੂ ਕੀਤਾ ਸੀ ਤੇ ਉਦੋਂ ਬਾਅਦ ਗੈਪ ਪੈ ਗਿਆ ਤੇ ਅੱਜ ਮੈਂ ਸਮਝਦਾ ਕਿ ਸਾਡਾ ਸੁਪਨਾ ਸਾਕਾਰ ਹੋ ਗਿਆ ਕਿ ਸੱਚਮੁੱਚ ਹੀ ਸਿੱਖ ਚੈਨਲ ਜਿਹੜਾ ਉਹ ਨਾਰਥ ਅਮਰੀਕਾ ਦੇ ਵਿੱਚ ਲਾਂਚ ਹੋ ਰਿਹਾ ਹੈ ਅਤੇ ਚੱਲ ਰਿਹਾ ਹੈ। ਅਤੇ ਦੂਸਰੀ ਜਿਹੜੀ ਤੁਸੀਂ ਗੱਲ ਆਖੀਏ ਕਿ ਕਿਹੋ ਜਿਹੇ ਪ੍ਰੋਗਰਾਮ, ਕੀ ਮੈਂ 2-3 ਵਾਰੀ ਕੈਲੀਫੋਰਨੀਆ ਵਿੱਚ ਵੀ ਆਇਆ ਮਈ ਦਾ, ਇੱਥੇ ਵੀ ਪ੍ਰੋਬਲਮਸ ਜਿਹੜੀਆਂ ਆਪਾਂ ਨੂੰ ਆ ਰਹੀਆਂ ਉਹੀ ਪ੍ਰੋਬਲਮ ਇੱਥੇ ਨੇ, ਆਇਡੈਂਟੀਕਲ ਪ੍ਰੋਬਲਮ। ਇੱਥੇ ਵੀ ਇਹ 3ਜੀ-4ਜੀ ਜਨਰੇਸ਼ਨ ਹੈ, ਆਪਾਂ ਵੀ 3ਜੀ-4ਜੀ ਜਨਰੇਸ਼ਨ। ਯੂਥ ਜੋ ਇੱਥੇ ਹੋ ਰਿਹਾ ਉੱਥੇ ਹੋ ਰਿਹਾ, ਇਹਨਾਂ ਨੂੰ ਵੀ ਪ੍ਰੋਬਲਮ ਉਹ ਹੋ ਰਹੀ ਹੈ। ਤੇ ਜਿਹੜੀ ਬੇਸਿਕਲੀ ਜਿਹੜੀ ਮੇਨ ਹੈ ਕਿ ਪ੍ਰੋਬਲਮ ਉਹ ਹੈ ਜਿਹੜਾ ਆਪਾਂ ਪ੍ਰੋਗਰਾਮ ਹੁਣ ਸ਼ੁਰੂ ਕੀਤਾ ਸੀ ਪ੍ਰਕਾਸ਼ 2012 ਤੇ ਗੁਰੂ ਨਾਨਕ ਸਿੰਘ ਸਕੂਲ ਤੋਂ ਸੈਮੀਨਾਰ ਸ਼ੁਰੂ ਕੀਤਾ ਸੀ, ਆਰ ਦਾ ਗੁਰਦੁਆਰਾ ਸੈਟਿੰਗਸ ਫਿਟ ਫਾਰ 21st ਸੈਂਚੁਰੀ। 2 ਪ੍ਰੋਗਰਾਮ ਕਰ ਚੁੱਕੇ ਹਾਂ ਇਹਦੇ ਉੱਤੇ, ਇਹ ਪ੍ਰੋਬਲਮ ਇਹ ਹੈ ਕਿ ਗੁਰਦੁਆਰੇ ਜਿਹੜੇ ਆ ਸਾਡੇ ਇਹ ਅਗਲੀ ਆ 21st ਸੈਂਚੁਰੀ ਵਾਸਤੇ ਫਿੱਟ ਹਨ ਕਿ ਨਹੀਂ, ਜੇ ਨਹੀਂ ਤਾਂ ਕਿਉਂ ਨਹੀਂ। ਇਹਦੇ ਵਿੱਚ ਗੁਰਦੁਆਰਾ ਪ੍ਰਬੰਧ ਆ ਜਾਂਦਾ, ਇਹਦੇ ਵਿੱਚ ਹੀ ਪ੍ਰਚਾਰ ਦਾ ਕਰਨ ਦਾ ਢਾਂਚਾ, ਗੁਰਦੁਆਰੇ ਦੀ ਹੋਰ ਫੈਸਿਲਿਟੀਆਂ ਸਾਰਾ ਇਹ ਵੀ ਆਪਾਂ ਵਿਚਾਰ ਕਰਨਾ ਹੈ। ਅਤੇ ਇਹ ਲਹਿਰ ਜਿਹੜੀ ਹੈ ਇਹ ਤੁਰਨੀ ਇੱਥੋਂ ਹੈ, ਇਹ ਬਿਲਕੁਲ ਗੁਰਦੁਆਰਾ ਸੁਧਾਰ ਲਿਆ ਜਿੱਦਾਂ ਤੁਰੀ ਸੀ ਉਹਦੇ ਤੋਰਨੀ ਹੈ। ਇਹਨੂੰ ਆਪਾਂ ਇੱਕ ਪ੍ਰੋਗਰਾਮ ਲੰਡਨ ਕੀਤਾ ਸੀ, ਦੂਸਰਾ ਕੀਤਾ ਮਾਨਚੈਸਟਰ, ਅਤੇ ਹੁਣ ਇੱਥੇ ਵੀ ਆਏ ਹਾਂ। ਇਹ ਹੌਲੀ ਹੌਲੀ ਇਹਦੇ ਨਾਲ ਆਪਣੇ ਜਿਹੜੇ ਸਹਿਯੋਗੀ ਉਹ ਜੁੜ ਰਹੇ ਨੇ, ਅਤੇ ਮੇਨ ਜਿਹੜਾ ਮੀਡੀਆ ਉਹ ਹੈ ਸਿੱਖ ਚੈਨਲ। ਲੋਕਾਂ ਤੱਕ ਗੱਲ ਆਪਣੀ ਪਹੁੰਚਾਉਣੀ ਜਾਂ ਸੁਣਨੀ
ਉਹ ਆ ਸਿੱਖ ਚੈਨਲ ਨੇ ਕਰ ਬਚਾਉਣੀ। ਇਹ ਨਾ ਹੋਇਆ ਤੇ ਆਪਾਂ ਆਪਣੇ ਜਿਹੜੇ ਆਪਣੀ ਚਾਰ ਦੀਵਾਰੀ ਵਿੱਚ ਬੈਠ ਕੇ ਜੋ ਮਰਜ਼ੀ ਕਰੀਏ ਕਿਸੇ ਨੇ ਸੁਣਨੀ ਨਹੀਂ, ਜਿਹੜੀ ਕਿ ਹਾਲੇ ਤੱਕ ਹੁਣ ਤੱਕ ਆਪਣੀ ਹਾਲਾਤ ਹੈ। ਦੂਸਰਾ ਮੈਂ ਆਖਾਂਗਾ ਕਿ ਸਿੱਖ ਚੈਨਲ ਮੀਡੀਆ ਅੱਜ ਜੇ ਅਸੀਂ ਪਛੜ ਗਏ ਮੀਡੀਆ ਤੋਂ, ਕਿਉਂਕਿ ਇਸ ਦਾ ਟੋਕ ਆਫ ਦਾ ਡੇ, ਜੇ ਮੀਡੀਆ ਤੋਂ ਪਿੱਛੇ ਰਹਿ ਗਏ ਤੇ ਅਸੀਂ ਪਛੜ ਜਾਵਾਂਗੇ। ਆਪਣੀਆਂ ਭਾਵੇਂ ਤਰ੍ਹਾਂ ਤਰ੍ਹਾਂ ਦੀਆਂ ਇੱਕ ਦੂਜੇ ਨਾਲ ਨਾ ਸਹਿਮਤੀ ਹੋਵੇਗੀ, ਪਰ ਜਦੋਂ ਤੁਸੀਂ ਸਿੱਖ ਪ੍ਰਚਾਰ ਜਾਂ ਕੌਮ ਦਾ ਪ੍ਰਚਾਰ ਕਰਨਾ ਹੈ ਜਾਂ ਗੱਲਬਾਤ ਕਰਨੀ ਹੈ ਤੇ ਉਹ ਤੁਹਾਨੂੰ ਸਿੱਖ ਮੀਡੀਆ ਰਾਹੀਂ ਕਰਨੀ ਪੈਣੀ ਹੈ, ਉਹ ਸਿੱਖ ਚੈਨਲ ਹੋਵੇ, ਉਹ ਰੇਡੀਓ ਹੋਵੇ, ਕੋਈ ਹੋਵੇ। ਸੋ ਮੈਂ ਸਾਰਿਆਂ ਅੱਗੇ ਹੱਥ ਬੇਨਤੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਿੱਖ ਚੈਨਲ ਤੁਹਾਡਾ ਆਪਣਾ ਚੈਨਲ, ਜਿਸ ਤਰ੍ਹਾਂ ਪਿਛਲੇ 3 ਸਾਲਾਂ ਤੋਂ ਇੰਗਲੈਂਡ ਅਤੇ ਯੂਰਪ ਦੇ ਵਿੱਚ ਇਹਨੇ ਆਪਣੀ ਜਿੱਦਾਂ ਕਹਿੰਦੇ ਹੁੰਦੇ ਪੰਜਾਬੀ ਵਿੱਚ ਤਾਂਘ ਜਮਾਈ ਹੋਈ ਹੈ, ਅਤੇ ਬੜੇ ਮੈਨੂੰ ਕੱਲ੍ਹ ਵੀ ਉੱਥੇ ਪਰਿਵਾਰ ਮਿਲੇ ਸਨ, ਉੱਥੋਂ ਆਏ ਹੋਏ ਨੇ, ਕਿ ਉਹ ਪਰਿਵਾਰ ਇੰਨੇ ਅਟੈਚਡ ਨੇ ਅਤੇ ਅਟੈਚਮੈਂਟ ਤੁਹਾਨੂੰ ਇਹਦਾ ਉਹ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਇੰਗਲੈਂਡ ਤੋਂ ਛੱਡ ਕੇ ਇੱਥੇ ਆ ਜਾਵੋ ਨਾ, ਕਿ ਹਾਊ ਮੱਚ ਯੂ ਮਿਸ ਸਿੱਖ ਚੈਨਲ, ਤੇ ਜਦੋਂ ਆਪਣੇ ਕੋਲ ਆਪਾਂ ਨੂੰ ਪਤਾ ਨਹੀਂ ਲੱਗਦਾ। ਸੋ ਉਹ ਪਰਿਵਾਰ ਕੱਲ ਨੂੰ ਮੈਨੂੰ ਮਿਲੇ, ਉਹ ਕਹਿੰਦੇ ਸਾਡੇ 24/7 ਸਿੱਖ ਚੈਨਲ ਚੱਲਦਾ ਰਹਿੰਦਾ, ਸਾਨੂੰ ਪਤਾ। ਸੋ ਇਹ ਖਿੱਚ ਪੈਦਾ ਕਰਨੀ, ਇਹੋ ਜਿਹੇ ਪ੍ਰੋਗਰਾਮ ਪੈਦਾ ਕਰਨੇ, ਪ੍ਰੋਗਰਾਮ ਜਿਹੜੇ ਹੁਣ ਸਾਡੇ ਸਾਨੂੰ ਦੇਖਣਾ ਪੈਣਾ ਕਿ ਜਿਹੜੇ ਹਾਲੇ ਅਸੀਂ ਉੱਥੇ ਪੂਰੇ ਸਫਲਤਾ ਵਿੱਚ ਨਹੀਂ ਕਰ ਸਕੇ, ਉਹ ਹੈ ਕਿ ਜਿਹੜਾ ਆਡੀਅੰਸ ਆਪਾਂ ਕੀ ਮੰਗਦਾ ਹੈ, ਸਵੇਰੇ ਸ਼ਾਮ ਤਕਾਲਾ ਨੂੰ ਕਿਹੜਾ ਆਡੀਅੰਸ, ਉਦਾਂ ਦੇ ਪ੍ਰੋਗਰਾਮ ਪੈਦਾ ਕਰਨੇ। ਕਿਉਂਕਿ ਸਿੱਖ ਚੈਨਲ ਹਾਲੇ ਬੱਚਾ ਹੈ, ਤੁਹਾਡਾ ਆਪਣਾ ਹੈ, 3 ਸਾਲ ਹੋ ਗਏ ਨੇ, ਜਿੰਨੇ ਕੁ ਤੁਸੀਂ ਪੱਠੇ ਪਾਏ ਜਾਵੋਗੇ ਉਨੇ ਕੁ ਇੰਨੇ ਗੱਲ ਕਰੀ ਜਾਣੀ ਹੈ। ਸੋ ਇਹ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਇੱਥੇ ਟੋਰਾਂਟੋ ਦੇ ਵਿੱਚ, ਕੱਲ੍ਹ ਅਤੇ ਪਰਸੋਂ 2-3 ਹੋਰ ਪ੍ਰੋਗਰਾਮ ਕਰਨੇ ਨੇ, ਅਤੇ ਪੂਰਨ ਉਮੀਦ ਹੈ ਕਿ ਇੱਥੇ ਮੈਂ ਭਾਈਚਾਰਾ ਦੇਖਿਆ, ਭਾਈਚਾਰਾ ਆਪਣੇ ਨਾਲੋਂ ਇੱਥੇ ਜ਼ਿਆਦਾ ਹੈ, ਬੜੀ ਵੱਡੀ ਤਾਦਾਦ ਦੇ ਵਿੱਚ, ਐਂਡ ਦੇ ਆਲ ਵੈਲ ਆਫ। ਸੋ ਸਿੱਖ ਚੈਨਲ ਤੁਹਾਡੇ ਕੋਲ ਪਹੁੰਚ ਚੁੱਕਾ ਹੈ, ਇਹਨੂੰ ਕਿੱਦਾਂ ਵਰਤਣਾ, ਇਹਦੇ ਤੋਂ ਕੀ ਸਹਾਰਾ ਲੈਣਾ ਤੁਸੀਂ, ਇਹ ਤੁਹਾਡੇ ਤੇ ਆਪਣੇ ਵਾਸਤੇ ਹੈ। ਜੋ ਟੀਮ ਪਹੁੰਚੀ ਹੈ ਇਹ ਤੁਹਾਡੇ ਕੋਲ ਹਾਲੇ 2-3 ਦਿਨ ਇੱਥੇ ਹੈ, ਨਹੀਂ ਤਾਂ ਮੇਰੇ ਵੀਰ ਸਾਰੇ ਇੱਥੇ ਤੁਹਾਡੇ ਨਾਲ ਜੁੜੇ ਹੋਏ ਨੇ। ਸੋ ਆਪਾਂ ਗਾਂਹ ਗੱਲ ਤੋਰਦੇ ਹਾਂ ਭਾਈ ਸਾਹਿਬ ਜੀ। ਗਾਂਹ ਡਾਕਟਰ ਸਾਹਿਬ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਜਦੋਂ ਮੇਰਾ ਸੋਮਵਾਰ ਦਾ ਇੱਕ ਅਫਰੀਕਾ ਦਾ ਪ੍ਰੋਗਰਾਮ ਕਰਕੇ ਮੈਂ ਉਹਦੇ ਬਾਅਦ ਇੱਥੇ ਆਇਆ ਹੈਗਾ, ਉਸ ਤੋਂ ਬਾਅਦ ਲੋਕਾਂ ਦੇ ਸਾਨੂੰ ਇੰਗਲੈਂਡ ਤੋਂ ਇੰਨੇ ਟੈਲੀਫੋਨ ਆਏ, ਉਹਦੇ ਵਿੱਚ ਇੱਕ ਡਿਸਕਸ਼ਨ ਇਹੀ ਚੱਲ ਰਹੀ ਸੀ ਕਿ ਹਾਂਜੀ ਪ੍ਰੋਗਰਾਮ ਕਿਹੋ ਜਿਹਾ ਹੋਣੇ ਚਾਹੀਦੇ ਆ, ਤੇ ਇਸ ਵੇਲੇ ਮੈਂ ਉਸ ਵੇਲੇ ਲਾਈਵ ਇਹ ਗੱਲ ਕਹੀ ਵੀ ਸਾਨੂੰ ਟੈਲੀਫੋਨ ਕਰਕੇ ਦੱਸੋ ਤੁਸੀਂ ਕਿਹੋ ਜਿਹਾ ਪ੍ਰੋਗਰਾਮ ਚਾਹੁੰਦੇ ਆ, ਕਿਉਂਕਿ ਕ੍ਰਿਟੀਸਾਈਜ਼ ਕਰੀ ਜਿਹੜਾ ਬੈਠੇ ਆ ਉਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ, ਵੀ ਸਾਨੂੰ ਤੁਸੀਂ ਦੱਸੋ ਕਿਹੋ ਜਿਹਾ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿੱਦਾਂ ਦੀ ਹੈਗੀ ਆ, ਕਈ ਸੁਝਾਅ ਆਏ ਨੇ ਤੇ ਉਹ ਹੁਣ ਜਾ ਕੇ ਵਾਪਸ ਜਾ ਕੇ ਆਪਾਂ ਦੇਖਾਂਗੇ। ਹਾਂਜੀ ਗੁਰਨਾਥ ਸਿੰਘ ਜੀ, ਤੁਸੀਂ ਕੁਝ ਕਹਿਣਾ? ਕਿਉਂਕਿ ਜੋ ਡਾਕਟਰ ਸਾਧੂ ਸਿੰਘ ਜੀ ਨੇ ਗੱਲਾਂ ਕੀ, ਦੋ ਮੇਰੇ ਗੱਲਾਂ 'ਚ ਚੜੀ ਕਿ ਬਹੁਤ ਖਾਸ ਜਿਹੜ ਕੇ ਮੇਰੇ ਫੋਨ ਨਾਲ ਉੱਠਿਆ, ਇੱਕ ਯੈਸਟਰਡੇ ਜਦੋਂ ਆਪਾਂ ਉੱਥੇ ਸੰਗਤਾਂ ਨਾਲ ਮਿਲਦੇ ਸੀ, ਬਹੁਤੇ ਲੋਕ ਉਹ ਆਉਂਦੇ ਸੀ ਜਿਨ੍ਹਾਂ ਨੇ ਸਿੱਖ ਚੈਨਲ ਥੋੜ੍ਹਾ ਬਹੁਤਾ ਦੇਖਿਆ ਇੰਟਰਨੈਟ 'ਤੇ, ਜਾਂ ਜਿਨ੍ਹਾਂ ਨੇ ਇੰਗਲੈਂਡ ਜਾਂ ਯੂਰਪ ਦੇ ਜਾ ਕੇ ਰਿਸ਼ਤੇਦਾਰਾਂ ਦੇ ਨਾਲ ਉਹ ਥੋੜ੍ਹਾ ਦੇਖਿਆ, ਤਾਂ ਉਹ ਕਹਿੰਦੇ ਸੀ ਅਸੀਂ ਸੋਚਦੇ ਸੀ ਵੀ ਇੱਕ ਦਿਨ ਸਾਨੂੰ ਵੀ ਮਿਲ ਜਾਵੇ, ਸੁਪਨੇ ਸੀ ਸਨ, ਕਿਉਂਕਿ ਜਿਹਨੇ ਚੀਜ਼ ਕੋਈ ਦੇਖੀ ਉਹਨੂੰ ਸੁਪਨਾ ਹੁੰਦਾ, ਅਤੇ ਉਹਨਾਂ 'ਚੋਂ ਵੀ ਬਹੁਤ ਜ਼ਿਆਦਾ ਸੀਗੇ ਵੀ ਅੱਜ ਸਾਨੂੰ ਜਾਣੀ ਕਿ ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ। ਸੋ ਇੱਕ ਤਾਂ ਇਹ, ਕਿਉਂਕਿ ਦਿਸ ਇਜ਼ ਟ੍ਰਾਈਡ ਐਂਡ ਟੈਸਟਡ, ਇੱਕ ਤਾਂ ਜਿਹਨੂੰ ਕੋਈ ਚੀਜ਼ ਦਾ ਪਤਾ ਨਹੀਂ ਹੈਗਾ ਉਹ ਕਹਿ ਵੀ ਮੈਨੂੰ ਚਾਹੀਦੀ ਜਾਂ ਨਹੀਂ ਚਾਹੀਦੀ, ਇੱਕ ਗੱਲ ਆ ਉਹਨਾਂ ਨੇ ਦੇਖੀ ਸੀ ਚੀਜ਼ ਐਂਡ ਦੇ ਵਾਂਟਡ ਇਟ। ਨੰਬਰ 2, ਜੋ ਤੁਸੀਂ ਹਿਸਟਰੀ ਦੀ ਗੱਲ ਕੀਤੀ ਨਾ ਸਾਧੂ ਸਿੰਘ ਜੀ, ਮੈਨੂੰ ਯਾਦ ਆ ਗਿਆ ਕਿ ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੋਈ ਸੀ ਨਾ 1890s ਦੇ ਵਿੱਚ ਹੋਈ ਸੀਗੀ, 1887-90s, ਉਸ ਤੋਂ ਪਹਿਲਾਂ ਜੋ ਬ੍ਰਿਟਿਸ਼ ਕਲੋਨੀਅਲਿਸਟ ਸੀਗੇ ਉਹਨਾਂ ਨੇ ਬਹੁਤ ਜ਼ੋਰ ਦੇ ਨਾਲ ਉੱਥੇ ਕ੍ਰਿਸਚੀਅਨ ਮਿਸ਼ਨਰੀ ਪੰਜਾਬ ਦੇ ਵਿੱਚ ਇੱਕ ਲਹਿਰ ਸ਼ੁਰੂ ਕਰਤੀ ਸੀ। ਉਹਨਾਂ ਨੇ ਪ੍ਰਿੰਟ ਗੁਰੂ ਜਿਹੜੇ ਆਪਣੇ ਬਾਈਬਲ ਆ ਜਿਹੜਾ ਕ੍ਰਿਸਚੀਅਨ ਲਿਟਰੇਚਰ ਪੰਜਾਬੀ ਦੇ ਵਿੱਚ, ਇੱਕ ਉਹਨਾਂ ਨੇ ਮੀਡੀਆ ਯੂਜ਼ ਕੀਤਾ ਸੀ ਉਦੋਂ ਸਿੱਖੀਜ਼ਮ ਨੂੰ ਡਿਸਟਰੋਏ ਕਰਨ ਵਾਸਤੇ, ਔਰ ਕੁਝ 50 ਸਾਲਾਂ ਦੇ ਅੰਦਰ ਅੰਦਰ ਹੀ ਸਿੱਖੀ ਦੇ ਵਿੱਚੋਂ ਬਹੁਤ ਡਿਸਟਰਕਸ਼ਨ ਆ ਗਿਆ ਸੀ, ਬਹੁਤੇ ਸਿੱਖ ਕ੍ਰਿਸਚੀਅਨ ਬਣਨ ਲੱਗ ਪਏ ਸੀਗੇ। ਅੱਜ ਵੀ ਉਹੀ ਮੋੜਿਆ, ਹੁਣ ਅੱਜ ਮੀਡੀਆ ਉਹੀ ਸਮਾਂ ਹੈਗਾ, ਅੱਜ ਵੀ ਸਿੰਘ ਸਭਾ ਮੈਂ ਸਮਝਦਾ ਆ ਜੋ ਸਿੱਖ ਚੈਨਲ ਹੈ ਦਿਸ ਇਜ਼ ਦ ਮਾਡਰਨ ਸਿੰਘ ਸਭਾ ਲਹਿਰ, ਔਰ ਇਹ ਕਿਸੇ ਇੱਕ ਦੀ ਲਹਿਰ ਨਹੀਂ, ਇਹ ਸਾਰੀ ਕੌਮ ਦੀ ਲਹਿਰ ਆ। ਅਸੀਂ UK ਯੂਰਪ 'ਚ ਕੀਤੀ, ਹੁਣ ਇੱਥੇ ਛਾਲ ਮਾਰੀ ਆ, ਅਫਰੀਕਾ ਛਾਲ ਮਾਰੀ ਆ, ਦਿਸ ਇਜ਼ ਦ ਹਿਸਟਰੀ ਆਫ ਇਨ ਦ ਮੇਕਿੰਗ, ਐਂਡ ਬਿਲਕੁਲ ਉਹੀ ਟਾਈਮ ਹੈਗਾ, ਉਦੋਂ ਵੀ ਮੀਡੀਆ ਦਾ ਯੁੱਗ ਸੀ, ਉਦੋਂ ਪ੍ਰਿੰਟ ਮੀਡੀਆ ਦਾ ਯੁੱਗ ਸੀਗਾ, ਅੱਜ ਹੈਗਾ ਇਲੈਕਟ੍ਰੋਨਿਕ ਮੀਡੀਆ। ਸੋ ਇਹ ਮੈਂ ਇਹ ਬੇਨਤੀ ਕਰਦਾ ਵਿਊਰਸ ਨੂੰ, ਜੇ ਤੁਸੀਂ ਚਾਹੁੰਦੇ ਵੀ ਸਿੱਖੀਜ਼ਮ ਸਰਵਾਈਵ ਕਰੇ, ਕਿਉਂਕਿ ਇਹ ਸਰਵਾਈਵਲ ਦੀ ਗੱਲ ਆ, ਸਾਡੇ ਦੂਜਾ ਤੀਜਾ ਜਨਰੇਸ਼ਨ ਜਿਹੜੇ ਬੱਚੇ ਦੇ ਆਰ ਬੀਨ ਇਨਫਲੂਐਂਸ ਬਾਏ ਅਦਰ ਆਈਡੀਆਜ਼, ਫਿਰ ਯੂ ਕੈਨ ਨੋਟ ਅਫੋਰਡ ਨੋਟ ਟੂ ਸਪੋਰਟ ਦਿਸ ਚੈਨਲ, ਬਿਕੋਜ਼ ਇਹ ਕਿਸੇ ਇੱਕ ਦੀ ਜਾਇਦਾਦ ਨਹੀਂ ਹੈਗੀ, ਕੋਈ ਜਥੇਬੰਦੀ ਦੀ ਜਾਇਦਾਦ ਨਹੀਂ ਹੈਗੀ, ਇਟ ਇਜ਼ ਅ ਚੈਰੀਟੇਬਲ ਪੰਥਕ ਮੂਵਮੈਂਟ,
ਮੈਂ ਕਹਿੰਦਾ ਇਹ ਚੈਨਲ ਇੱਕ ਮੂਵਮੈਂਟ ਆ, ਇਹ ਇੱਕ ਪਲੇਟਫਾਰਮ ਆ ਜਿਹਦੇ ਵਿੱਚ ਮੂਵਮੈਂਟ ਅਸੀਂ ਚਲਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਡਾਕਟਰ ਜੀ। ਮੈਂ ਕਈ ਵਾਰੀ ਗੱਲ ਕਹਿੰਦਾ ਹੁੰਦਾ ਵੀ ਗੁਰੂ ਨਾਨਕ ਨੇ ਇੱਕ ਸਾਨੂੰ ਰੋਸ਼ਨੀ ਦਿੱਤੀ ਸੀ, ਉਹ ਰੋਸ਼ਨੀ ਤੇ ਮੈਂ ਉਹਨੂੰ ਥੋੜ੍ਹਾ ਜਿਹਾ ਅੱਜ ਦੇ ਮਾਡਰਨ ਤਰੀਕੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਗੱਲ ਕਹਿੰਦਾ ਹੁੰਦਾ ਕਿ ਓਲੰਪਿਕ ਦੀ ਇੱਕ ਟੌਰਚ ਲੈ ਕੇ ਦੁਨੀਆਂ ਦੇ ਕੋਨੇ ਕੋਨੇ ਦੇ ਵਿੱਚ ਓਲੰਪਿਕ ਹੋ ਰਹੀ ਹੈ ਤੇ ਬਾਲ ਸਾਹਿਬ ਨੇ ਇਹ ਇੱਕ ਟੌਰਚ ਲੈ ਕੇ ਸ਼ੁਰੂ ਕੀਤੀ ਸੀ ਤੇ ਉਹ ਟੌਰਚ ਲੈ ਕੇ ਆਪਾਂ ਵਾਰੀ ਵਾਰੀ ਹੁਣ ਇਸ ਟੌਰਚ ਉਹ ਇੱਥੇ ਨੌਰਥ ਕੈਨੇਡਾ ਆਪਣੇ ਅਮੈਰੀਕਾ ਦੇ ਵਿੱਚ ਪਹੁੰਚ ਗਈ ਹੈ। ਇਹ ਟੌਰਚ ਅਸੀਂ ਚੱਲਦੀ ਰੱਖਣੀ, ਇਹ ਗੁਰੂ ਨਾਨਕ ਦਾ ਮਿਸ਼ਨ ਜਿਹੜਾ ਹੈ ਨਾ ਉਹ ਲਾਈਟ ਜਿਹੜੀ ਆ ਉਹ ਤੋਂ ਅੱਗੇ ਵਧਾਉਣੀ ਆ, ਇੱਕ ਇਹੋ ਜਿਹੀ ਲਾਈਟ ਹੋ ਜਾਏ ਜਿਹਦਾ ਉਹਨਾਂ ਨੇ ਕਿਹਾ ਸੀਗਾ ਨਾ ਵੀ ਜਿਹੜਾ ਅੰਧੇਰ ਹੈ ਗੁਰੂ ਤੋਂ ਬਗੈਰ ਨਹੀਂ ਦੂਰ ਹੋਣਾ। ਹੁਣ ਆਹ ਇੱਕ ਲਾਈਟ ਤੁਹਾਡੇ ਕੋਲ ਆ ਗਈ ਆ। ਰਾਜਾ ਰਵਿੰਦਰ ਸਿੰਘ ਤੁਸੀਂ ਵੀ ਇੱਥੇ ਕਾਫੀ ਦੇਰ ਤੋਂ ਰਹਿ ਰਹੇ ਹੋ ਤੇ ਤੁਸੀਂ ਤਾਂ ਕਾਫੀ ਯੰਗ ਹੋ, ਤੁਸੀਂ ਦੱਸੋ ਵੀ ਹਾਂ ਇਹ ਜਿਹੜਾ ਸਿੱਖ ਚੈਨਲ ਇੱਥੇ ਆਇਆ ਹੈਗਾ ਤੇ ਇਹਦੇ ਨਾਲ ਕਿਹੋ ਜਿਹੀ ਇਹੋ ਜਿਹੀ ਮੂਵਮੈਂਟ ਜਿਹੜੀ ਡਾਕਟਰ ਗੁਰਨਾਮ ਸਿੰਘ ਹੋਣੇ ਕਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਯੂਕੇ ਤੋਂ ਆਈ ਟੀਮ ਨੂੰ ਕੈਨੇਡਾ ਦੇ ਵਿੱਚ ਵੈਲਕਮ ਕਹਿੰਦਾ ਤੇ ਤੁਸੀਂ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਸਾਨੂੰ ਸਿੱਖੀ ਦੇ ਨਾਲ ਜੋੜਨ ਦਾ, ਸਾਡੇ ਬੱਚਿਆਂ ਨੂੰ ਅਸੀਂ ਕੁਝ ਦੱਸ ਸਕਾਂਗੇ। ਇਸ ਲਈ ਮੈਂ ਆਪਣੇ ਵੱਲੋਂ ਬਹੁਤ ਖੁਸ਼ ਹਾਂ ਕਿ ਮੈਂ ਵੀ ਅੱਜ ਇੱਥੇ ਬੈਠਾ ਨਾਲ ਸਾਰੀ ਟੀਮ ਨੂੰ ਆਪਣੇ ਵੱਲੋਂ ਇਹ ਭਰੋਸਾ ਵੀ ਦਵਾਉਣਾ ਕਿ ਕਿਸੇ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਵੀ ਪਈ ਤਨ ਮਨ ਧਨ ਦੇ ਨਾਲ ਮੈਂ ਆਪਣੇ ਵੱਲੋਂ ਪੂਰੀ ਤਰ੍ਹਾਂ ਹੈਲਪ ਕਰਾਂਗਾ। ਥੈਂਕ ਯੂ। ਇਸੇ ਤਰ੍ਹਾਂ ਬਲਵਿੰਦਰ ਸਿੰਘ ਜੀ ਮੈਂ ਜਦ ਤੁਹਾਡੇ ਵੱਲ ਆਉਣਾ, ਤੁਸੀਂ ਕਿਉਂਕਿ ਇਸ ਸਾਡੀ ਜਿਹੜੀ ਕੈਨੇਡਾ ਦੀ ਟੀਮ ਹੈ ਉਸ ਦੇ ਨਾਲ ਵੱਧ ਚੜ੍ਹ ਕੇ ਕੰਮ ਕਰ ਰਹੇ ਹੋ ਤੇ ਤੁਸੀਂ ਕਿਹੋ ਜਿਹੀ ਉਮੀਦਾਂ ਰੱਖਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯੂਕੇ ਤੋਂ ਆਈ ਹੋਈ ਸਾਰੇ ਸਿੱਖ ਚੈਨਲ ਦੀ ਟੀਮ ਦਾ ਇੱਥੇ ਵੈਲਕਮ ਕਰਦਾ ਹਾਂ ਕੈਨੇਡਾ ਵਿੱਚ। ਜਿਸ ਤਰ੍ਹਾਂ ਡਾਕਟਰ ਔਲਖ ਜੀ ਨੇ ਦੱਸਿਆ, ਸਾਧੂ ਸਿੰਘ ਜੀ ਹੁਣਾਂ ਨੇ ਦੱਸਿਆ, ਮੇਰੇ ਵੀਰ ਅਮਨਪ੍ਰੀਤ ਸਿੰਘ ਜੀ ਨੇ ਵੀ ਦੱਸਿਆ, ਜੋ ਕਿ ਕੈਨੇਡਾ ਦੇ ਵਿੱਚ ਸੰਗਤਾਂ ਨੂੰ ਕਾਫੀ ਚਿਰ ਤੋਂ ਉਡੀਕ ਸੀ ਵੀ ਇੱਥੇ ਕੋਈ ਆਪਣਾ ਸਿੱਖ ਚੈਨਲ ਹੋਵੇ ਜਾਂ ਸਿੱਖ ਮੀਡੀਆ ਹੋਵੇ। ਜਿਸ ਤਰ੍ਹਾਂ ਕੱਲ ਇੰਟਰਵਿਊ ਲਿਆ ਸੀ ਡਾਕਟਰ ਔਲਖ ਜੀ ਨੇ ਤੇ ਉਸ ਦੇ ਵਿੱਚ ਗੁਰਨਾਮ ਸਿੰਘ ਜੀ ਨੇ, ਤੇ ਜਿਸ ਦੇ ਵਿੱਚ ਕਾਫੀ ਲੋਕਾਂ ਨੇ ਇਹ ਕਿਹਾ ਵੀ ਅਸੀਂ ਸਿੱਖ ਚੈਨਲ ਦੀ ਕਾਫੀ ਟਾਈਮ ਤੋਂ ਉਡੀਕ ਕਰ ਰਹੇ ਸੀ ਵੀ ਸਾਨੂੰ ਕੈਨੇਡਾ ਦੇ ਵਿੱਚ ਕਦੋਂ ਸਿੱਖ ਚੈਨਲ ਵੇਖਣ ਨੂੰ ਮਿਲੂਗਾ। ਸਿੱਖ ਚੈਨਲ ਜੋ ਹੈ ਕੈਨੇਡਾ ਦੇ ਵਿੱਚ ਆਇਆ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਜਿਸ ਤਰ੍ਹਾਂ ਕਿ ਮੈਂ ਸਾਰਿਆਂ ਨਾਲ ਸੰਪਰਕ ਕੀਤਾ ਇੱਥੇ ਦੇ ਗੁਰਦੁਆਰਿਆਂ ਕਮੇਟੀ ਵਾਲਿਆਂ ਨਾਲ, ਪਰਸਨਲ ਸਿੰਘਾਂ ਨਾਲ, ਉਹ ਬਹੁਤ ਖੁਸ਼ ਸੀ। ਉਹਨਾਂ ਨੇ ਕਿਹਾ ਵੀ ਅਸੀਂ ਕਾਫੀ ਟਾਈਮ ਤੋਂ ਇਸ ਸਿੱਖ ਚੈਨਲ ਦੀ ਉਡੀਕ ਕਰ ਰਹੇ ਸੀ ਵੀ ਇਹ ਕਦੋਂ ਕੈਨੇਡਾ ਦੇ ਵਿੱਚ ਆਏਗਾ। ਤੇ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਜੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇਗਾ। ਤੇ ਅਸੀਂ ਤਨ ਮਨ ਅਤੇ ਧਨ ਦੇ ਨਾਲ ਸਿੱਖ ਚੈਨਲ ਦੇ ਨਾਲ ਹਾਂ। ਜਿੱਥੇ ਵੀ ਸਾਡੀ ਲੋੜ ਹੋਏਗੀ ਅਸੀਂ ਖਰੇ ਉਤਰਾਂਗੇ ਤੇ ਸਿੱਖ ਪੰਥ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਨੂੰ ਪੂਰੀ ਆਸ ਹੈ ਵੀ ਸਿੱਖ ਚੈਨਲ ਜੋ ਹੈ, ਜੋ ਆਪ ਜੀ ਨੇ ਇੱਕ ਟੌਰਚ ਇੱਥੇ ਓਲੰਪਿਕ ਦੀ ਲਿਆ ਕੇ ਦਿੱਤੀ ਹੈ ਸਿੱਖ ਚੈਨਲ ਦੀ, ਉਹ ਅਸੀਂ ਅੱਗੇ ਵਧਾਵਾਂਗੇ। ਇਹ ਸੱਤ ਸਮੁੰਦਰੋਂ ਪਾਰ ਵੀ ਅਸੀਂ ਲੈ ਕੇ ਜਾਵਾਂਗੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਅਸੀਂ ਅੱਗੇ ਵਧਾਂਗੇ। ਇਹ ਸਾਨੂੰ ਪੂਰਾ ਭਰੋਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕੁਇਕਲੀ ਮੇਰੇ ਦਿਮਾਗ ਵਿੱਚ ਆਈ ਹੈ ਕਿਉਂਕਿ ਗੁਰਨਾਮ ਸਿੰਘ ਨੇ ਵੀ ਆਖਿਆ ਸੀਗਾ ਵੀ ਜਿਨ੍ਹਾਂ ਨੇ ਕੱਲ ਬੰਦੇ ਮਿਲੇ ਨੇ ਜਿਨ੍ਹਾਂ ਸਿੱਖ ਚੈਨਲ ਥੋੜਾ ਬਹੁਤ ਦੇਖਿਆ ਇੰਟਰਨੈਟ ਤੇ, ਤੇ ਜਦੋਂ ਦੇਖੇ ਉਹ ਖਿੱਚ ਪਾਉਂਦੀ ਹੈ। ਇਸੇ ਤਰ੍ਹਾਂ ਭਾਈ ਦਵਿੰਦਰ ਸਿੰਘ ਜੀ ਨੇ ਸੈਨੋਜ਼ੇ ਤੋਂ, ਉਹ ਉੱਥੇ ਗਿਆ ਹੋਇਆ ਸੀਗਾ ਸਾਡੇ ਕੋਲ, ਉਹਦੇ ਕੋਈ ਰਿਸ਼ਤੇਦਾਰ ਸੀ, ਉਹਨੇ ਦੇਖਿਆ ਤੇ ਉਹਨੇ ਕਿਹਾ ਵੀ ਸਿੱਖ ਚੈਨਲ ਅਮਰੀਕਾ ਜ਼ਰੂਰ ਲਿਜਾਣਾ, ਇਹ ਉਹਦੀ ਕੋਸ਼ਿਸ਼ ਸੀ। ਉਹਨੇ ਜਾ ਕੇ ਟੀਮ ਵੀ ਫੋਰਮ ਕੀਤੀ, ਸਭ ਕੀਤਾ। ਸੋ ਮੇਰਾ ਭਾਵ ਹੈ ਕਿ ਸਿੱਖ ਚੈਨਲ ਨੂੰ ਸਾਰੇ ਰਿਵਿਊ ਜਿੱਥੋਂ, ਕਿਉਂਕਿ ਇੰਟਰਨੈਟ ਤੇ ਸਾਡੇ ਚੱਲ ਰਿਹਾ ਥਰੂ ਆਊਟ ਦ ਵਰਲਡ, ਤੇ ਤੁਸੀਂ ਥੋੜਾ ਬਹੁਤ ਟਾਈਮ ਕੱਢ ਕੇ ਇੱਕ ਵਾਰੀ ਦੇਖੋ ਜ਼ਰੂਰ। ਜਿਨ੍ਹਾਂ ਜੇ ਦੇਖਿਆ ਹੀ ਨਾ ਤਾਂ ਫਿਰ ਤੁਸੀਂ ਇਹਦੇ ਬਾਰੇ ਕਮੈਂਟ ਕੀ ਕਰ ਸਕਦੇ ਹੋ। ਇਹ ਇੰਟਰਨੈਟ ਤੇ ਦੇਖੋ, ਹੁਣ ਅੱਜ ਲਾਈਵ ਵੀ ਜਾ ਰਿਹਾ ਹੈ, ਤਾਂ ਕਿ ਤੁਸੀਂ ਦੇਖ ਕੇ ਸਾਨੂੰ ਡਿਸੀਜਨ ਆਪਣੇ ਤੁਸੀਂ ਆਪਣੇ ਸੁਜੈਸ਼ਨ ਵੀ ਦੇ ਸਕੋ ਅਤੇ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਕੀ ਸਿੱਖ ਚੈਨਲ ਹੈ, ਕਿਹੜੀ ਬਲਾ ਹੈ। ਐਵੇਂ ਦੂਰੋਂ ਦੇਖ ਕੇ ਨਹੀਂ ਸਿੱਖ ਚੈਨਲ ਪਤਾ ਨਹੀਂ ਉਹ ਭਾਈਆਂ ਦਾ ਹੋਣਾ, ਨਹੀਂ। ਇਹ ਮੈਂ ਗੱਲ ਤੁਹਾਨੂੰ ਇੱਕ ਜਾਂਦਾ ਜਾਂਦਾ ਦੱਸਦਾ ਕਿ ਜਦੋਂ ਆਪਾਂ ਗੁਰੂ ਨਾਨਕ ਸਿੱਖ ਅਕੈਡਮੀ ਲੰਡਨ ਖੋਲੀ ਹੈ ਤੇ ਪਹਿਲਾਂ ਉਹ ਜਦੋਂ ਖੋਲਣ ਲੱਗੇ ਨਾ ਤੇ ਬੱਚੇ ਉੱਥੇ ਆਮ ਜਨਤਾ ਦਾ ਨਹੀਂ ਜੀ, ਉੱਥੇ ਭਾਈ ਬਣਾਉਣੇ, ਇਹਨਾਂ ਨੇ ਪੰਜਾਬੀ ਬਣਾ ਕੇ ਭਾਈ ਬਣਾਉਣੇ। ਇਸ ਵੇਲੇ 1200 ਬੱਚਾ ਚੜ੍ਹਦਾ ਪੜ੍ਹਦਾ ਹੈ ਤੇ ਇੱਕ ਬੱਚੇ ਦੇ ਪਿੱਛੇ 30 ਵੇਟਿੰਗ ਲਿਸਟ ਹੈ, ਕਿਉਂਕਿ ਇਸ ਉਹਦੇ ਅਕੈਡਮਿਕਲੀ ਇਸ ਨੰਬਰ 2-3 ਔਰ ਟੌਪ ਤੋਂ। ਹੁਣ
ਹੁਣ ਉੱਥੇ ਇਸੇ ਤਰ੍ਹਾਂ ਸਿੱਖ ਚੈਨਲ ਤੁਸੀਂ ਦੇਖੋ ਸਹੀ, ਕਿਉਂਕਿ ਬਾਕੀ ਦੇ ਤੁਸੀਂ ਪੰਜਾਬੀ ਚੈਨਲ ਦੇਖਦੇ ਹੋ, ਜ਼ਰੂਰ ਦੇਖੋ, ਦੇਖ ਕੇ ਤਾਂ ਫਿਰ ਤੁਹਾਨੂੰ ਸਾਨੂੰ ਤੁਸੀਂ ਆਪਣੀ ਸੁਜੈਸ਼ਨਾਂ ਦਿਓ। ਬਹੁਤ ਬਹੁਤ ਧੰਨਵਾਦ ਡਾਕਟਰ ਜੀ, ਕਿਉਂਕਿ ਸਿੱਖ ਚੈਨਲ ਫਸਟ ਆਫ ਇਸ ਕਾਇੰਡ ਇਹ ਆਇਆ ਤੇ ਹੁਣ ਇੱਥੇ ਕੈਨੇਡਾ ਦੇ ਵਿੱਚ, ਕਿਉਂਕਿ ਮੈਂ ਇਹੀ ਕਹਿੰਦਾ ਵੀ ਦੁਨੀਆਂ ਬੜੀ ਛੋਟੀ ਕਰ ਦਿੱਤੀ ਹੈ, ਸਿੱਖ ਜੇ ਕੋਈ ਕੈਨੇਡਾ ਦੀ ਗੱਲ ਹੋਏਗੀ ਸਾਨੂੰ ਉੱਥੇ ਇੰਗਲੈਂਡ ਪਤਾ ਲੱਗ ਜਾਏਗਾ, ਪੰਜਾਬ 'ਚ ਕੋਈ ਗੱਲ ਹੁੰਦੀ ਹੈ ਸਾਨੂੰ ਅਸੀਂ ਉਹਨੂੰ ਇੱਕਦਮ ਬਾਹਰ ਦੱਸਦੇ ਹਾਂ, ਅਮੈਰੀਕਾ 'ਚ ਹੋਏਗੀ ਕਿਉਂਕਿ ਕਿਤੇ ਵੀ ਗੱਲ ਹੋਵੇਗੀ ਸਾਨੂੰ ਇੱਕਦਮ ਪਤਾ ਲੱਗੇਗਾ ਤੇ ਸਾਡੀ ਜਿਹੜੀ ਕਮਿਊਨਿਟੀ ਹੈ ਉਸ ਤੋਂ ਲਾਭ ਉਠਾ ਸਕੇਗੀ। ਤੇ ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਗੱਲ ਹੋ ਰਹੀ ਹੈ ਕਿ ਸਪੋਰਟਸ ਦੇ ਵਿੱਚ ਅਸੀਂ ਬੜੇ ਪਿੱਛੇ ਜਾ ਰਹੇ ਹੈਗੇ, ਤੇ ਸਾਡੇ ਕੋਲ ਬਿੰਦਰ ਸਿੰਘ ਜੀ ਬੈਠੇ ਨੇ ਕਿਉਂਕਿ ਇਹ ਸਪੋਰਟਸ ਦਾ ਬੜਾ ਧਿਆਨ ਵੀ ਰੱਖਦੇ ਤੇ ਇਨਕਰੇਜ ਕਰਦੇ ਨੇ ਇਹ ਜਿਹੜੇ ਯੂਥ ਨੇ ਸਾਡੇ ਵੀ ਉਧਰਲੇ ਪਾਸੇ ਜਾਣ। ਤੇ ਉਹ ਬਿੰਦਰ ਜੀ ਤੁਸੀਂ ਦੱਸੋ ਵੀ ਹਾਂਜੀ ਇਹ ਸਿੱਖ ਚੈਨਲ ਦੇ ਉੱਤੇ ਸਪੋਰਟਸ ਦੇ ਬਾਰੇ ਪ੍ਰੋਗਰਾਮ ਹੋਣਗੇ, ਕਿਹੋ ਜਿਹੇ ਕਰਨੇ ਚਾਹੁੰਦੇ ਹੋ ਤੁਸੀਂ ਸੰਗਤਾਂ ਨੂੰ ਦੱਸੋ। ਪਹਿਲਾਂ ਸਾਰੇ ਵਿਊਅਰਸ ਨੂੰ, ਸਿੱਖ ਚੈਨਲ ਵਾਲਿਆਂ ਨੂੰ, ਆਪ ਜੀ ਗੁਰਸਿੱਖਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹਾ ਜਿਹਾ ਮੇਰਾ ਅੰਦਰੋਂ ਜਿਹੜਾ ਮੋਸ਼ਨ ਹੈ ਨਾ ਉਹ ਭਾਵਕ ਜਿਹਾ ਹੋਇਆ ਹੋਇਆ, ਕਿਉਂ ਅੱਜ ਇੱਕ ਸੁਪਨਾ ਸੀਗਾ ਗੁਰਸਿੱਖੋ ਜਿਹੜਾ ਅੱਜ ਪੂਰਾ ਹੋ ਰਿਹਾ। ਉਹ ਪੂਰਾ ਇਸ ਤਰ੍ਹਾਂ ਹੋ ਰਿਹਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇੱਕ ਸਿੰਘ ਸਭਾ ਦੀ ਲਹਿਰ। ਮੈਂ ਸੋਚਦਾ ਵੀ ਜਿੱਥੇ ਇੱਕ ਧਾਰਮਿਕ ਵਿਦਿਆ ਪ੍ਰਤੀ ਉਹ ਲਹਿਰ ਆ ਰਹੀ ਆ, ਇੱਕ ਸਾਡੇ ਤੀਸਰੀ ਤੇ ਹੁਣ ਚੌਥੀ ਪੀੜ੍ਹੀਆਂ ਚੱਲ ਪਈਆਂ ਵਰਲਡ ਲੈਵਲ ਤੇ, ਨਾ ਜਸ ਇੰਗਲੈਂਡ ਨਾ ਜਸ ਨੌਰਥ ਅਮੈਰੀਕਾ, ਉੱਥੇ ਇੱਕ ਸਪੋਰਟਸ ਆ। ਅਸੀਂ ਬੜੇ ਕਹਿੰਦੇ ਹਾਂ ਵੀ ਅਸੀਂ ਬਹਾਦਰਾਂ ਦੀ ਕੌਮ ਆ, ਡੋਲੇ ਆ, ਲਟਰਿੰਗ ਬਹੁਤ ਕੁਛ ਅਸੀਂ ਕਹਿੰਦੇ ਹਾਂ, ਅਸੀਂ ਉਸ ਪਾਸੇ ਨੂੰ ਪਿੱਛੇ ਬਹੁਤ ਪੈ ਗਏ। ਵੀ ਤੁਸੀਂ ਦੇਖੋ ਵੀ ਜਿਹਦੀ ਹੁਣ ਸਪੋਰਟਸ ਦੀ ਤੁਸੀਂ ਇੱਕ ਮੌਕਾ ਦੇਣ ਲੱਗੇ ਆ, ਉਹ ਮੌਕੇ ਦੇ ਵਿੱਚ ਇਹ ਆ ਵੀ ਜਿਹੜੇ ਸਾਡੇ ਬੱਚੇ ਆ ਜਦੋਂ ਉਹ ਕਿਸੇ ਮੇਨ ਸਟ੍ਰੀਮ ਦੇ ਕਲੱਬ 'ਚ ਜਾਂਦੇ ਆ ਜਾਂ ਕਿਸੇ ਮੇਨ ਸਟ੍ਰੀਮ ਫੰਕਸ਼ਨ 'ਤੇ ਵੀ ਜਾਂਦੇ ਆ, ਉੱਥੇ ਉਹ ਇਨਸਕਿਓਰ ਫੀਲ ਕਰਦੇ ਆ। ਉਹ ਜਿਹੜੀ ਇਨਸਕਿਓਰਿਟੀ ਆ ਉਹ ਤਾਂ ਹੀ ਦੂਰ ਹੋਊਗੀ ਜਦੋਂ ਤੁਸੀਂ ਮੇਨ ਸਟ੍ਰੀਮ ਦੇ ਵਿੱਚ ਬੈਠੋਗੇ, ਤੁਹਾਨੂੰ ਕਿਸੇ ਗੇਮ ਬਾਰੇ ਨੌਲੇਜ ਹੋਊਗੀ, ਜਿਸ ਤਰ੍ਹਾਂ ਤੁਹਾਡੇ ਇੰਗਲੈਂਡ ਦੇ ਵਿੱਚ ਆਪਣੀ ਪ੍ਰੀਮੀਅਰ ਲੀਗ ਆ। ਵੀ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਇੰਨੇ ਸਾਲ ਹੋ ਗਏ ਵੀ ਸਾਡਾ ਇੱਕ ਸਿੱਖ ਹਜੇ ਫੁੱਟਬਾਲ ਦੀ ਟੀਮ 'ਚ ਨਹੀਂ ਹਜੇ ਹੈ, ਰਾਈਟ? ਵੀ ਅਸੀਂ ਹੁਣ ਇੱਕ ਇੱਕ ਸਾਰੇ ਇੰਡੀਆ ਨੂੰ ਛੱਡ ਕੇ ਕੱਲਾ ਅਰਜਨ ਭੁੱਲਰ ਇੱਕ ਵੈਨਕੂਵਰ ਦਾ ਜੰਪਾਲ ਮੁੰਡਾ ਰੈਸਲਿੰਗ 'ਚ ਗਿਆ। ਵੀ ਉਸ ਤਰ੍ਹਾਂ ਵੀ ਮਤਲਬ ਤੁਹਾਨੂੰ ਅਸੀਂ ਦਰਸ਼ਕੋ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਲਗਾਉਂਗੇ ਵੀ ਆਈਸ ਹਾਕੀ ਕੀ ਚੀਜ਼ ਆ, ਤੇ ਅਸੀਂ ਜਿਹੜੇ ਮੇਨ ਸਟ੍ਰੀਮ ਜਿਹੜੇ ਖਿਡਾਰੀ ਆ ਅਸੀਂ ਇਕੱਲੇ ਆਪਦੇ ਵਿਹੜੇ 'ਚ ਨਾ ਰਹੀਏ, ਹੁਣ ਅਸੀਂ ਤੁਹਾਨੂੰ ਉਹ ਉਹਨਾਂ ਨਾਲ ਇੰਟਰੋਡਕਸ਼ਨ ਕਰਾਇਆ ਕਰਨਾ ਵੀ ਇਹ ਟੋਰਾਂਟੋ ਮੇਪਲ ਲੀਫਸ ਜਿਹੜੇ ਸਾਡੇ ਆਈਸ ਹਾਕੀ ਦੇ ਪਲੇਅਰ, ਸਾਡੇ ਬਾਸਕਿਟਬਾਲ ਦੇ ਪਲੇਅਰ, ਕਿਉਂ ਕਰਕੇ ਜਿਹੜੇ ਸਾਡੇ ਅੱਜ ਕੱਲ੍ਹ ਜਿਹੜੀ ਸਿੱਖ ਯੂਥ ਆ ਵਰਲਡ ਲੈਵਲ 'ਤੇ ਉਹਨਾਂ ਦੇ ਰੋਲ ਮਾਡਲ ਕੋਈ ਸਿੱਖ ਸਪੋਰਟਸਮੈਨ ਹੈ ਹੀ ਨਹੀਂ। ਉਹ ਸਾਰੇ ਲਬਰਾਨ ਜੇਮਸ, ਮਾਈਕਲ ਜੋਰਡਨ, ਵੇਨ ਗ੍ਰੈਟਸਕੀ ਇਸ ਤਰ੍ਹਾਂ ਉਹ ਦੇਖ ਰਿਹਾ। ਵੀ ਵੀ ਨੀਡ ਟੂ ਇੰਸਟਿਲ ਦੈਟ ਸਪਿਰਿਟ ਐਂਡ ਵੀ ਨੀਡ ਟੂ ਹੈਵ ਦੈਮ ਵੈਰੀ ਓਪਨ ਮਾਈਂਡਡ। ਵੀ ਠੀਕ ਹੈ ਜੀ ਸਾਡਾ ਧਾਰਮਿਕ ਇਸ਼ੂ ਹੈਗੇ ਆ, ਬਟ ਆਈ ਥਿੰਕ ਉਸ ਉਹਨਾਂ ਨੂੰ ਹੁਣ ਠੰਡਾ ਪਾਣੀ ਪਿਲਾਉਣਾ ਚਾਹੀਦਾ ਵੀ ਉਹ ਜਿਹੜੇ ਇਸ਼ੂ ਆ ਉਹ ਤਾਂ ਰਹਿਣੇ ਹੀ ਆ, ਨਾ ਮੁੱਕਣੇ ਆ। ਵੀ ਜਿਹੜੇ ਸਾਡੇ ਬੱਚੇ ਆ ਇਹਨਾਂ ਨੂੰ ਹੁਣ ਮੌਕਾ ਦਿਓ, ਇਹਨਾਂ ਨੂੰ ਖੇਡਣ ਦਿਓ, ਰਾਈਟ? ਵੀ ਨਾ ਜਸਟ ਅਸੀਂ ਇੱਥੇ ਜਦੋਂ ਮੈਂ ਪਹਿਲਾਂ ਰਾਜਸ ਟੀਵੀ ਇੱਥੇ ਇੱਕ ਲੋਕਲ ਚੈਨਲ ਆ ਰਾਜਸ ਟੀਵੀ ਤੇ ਮੈਂ ਇੱਕ ਸਾਲ ਸ਼ੋਅ ਕੀਤਾ ਸਾਊਥ ਏਸ਼ੀਅਨ ਸਪੋਰਟਸ, ਐਂਡ ਜਿਹੜੀ ਰਿਸਪੋਂਸ ਮੈਨੂੰ ਮੇਨ ਸਟ੍ਰੀਮ ਕਮਿਊਨਿਟੀ ਤੋਂ ਮਿਲੀ ਹੈ ਉਹ ਮੈਨੂੰ ਲੱਗਦਾ ਮੈਨੂੰ ਆਪਦੀ ਕਮਿਊਨਿਟੀ ਤੋਂ ਨਹੀਂ ਮਿਲੀ। ਜਿੱਥੇ ਜਿੱਥੇ ਵੀ ਕਿਸੇ ਆਈਸ ਰਿੰਕ ਤੇ ਜਾਵਾਂ, ਕਿਸੇ ਸਪੋਰਟਸ ਫੀਲਡ ਤੇ ਜਾਂਦਾ, ਉੱਥੇ ਗੋਰੇ ਆਉਂਦੇ ਸੀ, ਯੂ ਨੋ ਵਟ, ਸਮਟਾਈਮਸ ਵੀ ਡੋਂਟ ਅੰਡਰਸਟੈਂਡ ਵਟ ਯੂਅਰ ਸੇਇੰਗ, ਵੀ ਸਾਨੂੰ ਸਮਝ ਨਹੀਂ ਆਉਂਦੀ ਵੀ ਜੇ ਤੂੰ ਪੰਜਾਬੀ ਬੋਲਣ ਲੱਗ ਜਾਂਦਾ, ਕਿ ਉਹ ਸ਼ੋਅ ਇੰਗਲਿਸ਼ ਐਂ ਪੰਜਾਬੀ ਕਰਦਾ ਸੀ ਤੇ ਇੱਥੇ ਦੀ ਟੈਲੈਂਟ ਨੂੰ ਹਾਈਲਾਈਟ ਕਰੀਦਾ ਸੀਗਾ। ਤੇ ਉਹ ਕਹਿੰਦੇ ਸੀ ਬਟ ਯੂ ਡੂਇੰਗ ਅ ਗੁੱਡ ਜੋਬ ਬਿਕਾਜ਼ ਯੂ ਨੋ ਵਟ ਆਈਸ ਹਾਕੀ ਇਜ਼, you know what basketball is, you know what American football is or golf. ਸਾਡੇ ਇੱਥੇ ਇੰਨੇ ਟੈਲੈਂਟਡ ਬੱਚੇ ਆ, ਅਸੀਂ ਉਹ ਹੌਲੀ ਹੌਲੀ ਤੁਹਾਨੂੰ ਦਿਖਾਉਣੇ ਆ ਵੀ ਇੱਕ 6 ਸਾਲ ਦਾ ਮੁੰਡਾ ਪਟਕਾ ਬੰਨਿਆ ਤੇ ਐ 20 ਫੁੱਟ ਦੀ ਰੱਸੀ ਨੂੰ ਐ ਚੜਦਾ, ਰਾਈਟ? ਉਹ ਜਿਹੜਾ ਅੱਜ ਕੱਲ ਜਿਹੜੇ ਇੱਥੇ ਤੁਹਾਨੂੰ ਦੱਸਦੇ ਆ ਵੀ ਇੱਥੇ ਦੀ ਫੀਲਡ ਹਾਕੀ ਅੰਟੇਰੀਓ ਗੇਮਸ ਹੋ ਕੇ ਹਟੀਆਂ, ਉੱਥੇ ਆਪਣੀ ਟੀਮ ਜਿੱਤ ਕੇ ਆਈ ਹੈ, ਆਪਣੀ ਟੀਮ ਓਲੰਪਿਕਸ ਦੇ ਵਿੱਚ ਫੀਲਡ ਹਾਕੀ ਦੇ ਵਿੱਚ, ਉਹਦੇ ਵਿੱਚ ਵੀ ਸਾਡੇ ਬੱਚੇ ਆ। ਵੀ ਕੈਨੇਡੀ ਬਟ ਹੁਣ ਸਾਨੂੰ ਉਹ ਟਾਈਮ ਆ ਗਿਆ ਵੀ ਵੀ ਹੈਵ ਟੂ ਵਾਕ ਫੋਰਵਰਡ ਐਂਡ ਨਾਟ ਜਸਟ ਪਲੇਇੰਗ। ਸਾਨੂੰ ਮੈਨੇਜਮੈਂਟ ਚ ਅਪਰਚੁਨਿਟੀਆਂ ਮਿਲਦੀਆਂ, ਸਾਨੂੰ ਉਹ ਕਹਿੰਦੇ ਵੀ ਆਓ, ਅਸੀਂ ਕਹਿੰਦੇ ਨਹੀਂ ਨਹੀਂ ਹਜੇ ਅਸੀਂ ਸਮੋਸੇ ਥੋੜੇ ਹੋਰ ਖਾਣੇ ਆ,
ਵੀ ਸਮੋਸੇ ਭਾਈ ਮੈਂ ਬਥੇਰੇ ਖਾ ਲਏ ਪਰ ਮੈਂ ਵੀ ਹੁਣ ਉੱਥੇ ਜਾਣਾ ਰਾਈਟ ਵੀ ਹੁਣ ਸੁਖਣਾ ਸਿਹਤ ਚੰਗੀ ਸੋਹਣੀ ਆ ਪਰ ਤੁਸੀਂ ਦੇਖੋ ਵੀ ਤੁਹਾਨੂੰ ਮੈਂ ਆਪ ਆਇਸ ਤੇ ਜਾ ਕੇ ਤੁਹਾਨੂੰ ਉਹ ਇਸ ਤਰ੍ਹਾਂ ਦੇ ਸੈਗਮੈਂਟ ਦਿਖਾਉਂ ਤੁਸੀਂ ਹੈਰਾਨ ਹੋਵੋਗੇ ਵੀ ਹੈ ਵੀ ਮੋਟਾ ਬੰਦਾ ਕਿਵੇਂ ਹਿਲਦਾ ਮਤਲਬ ਆਪਾਂ ਇੱਕ ਹੋਰ ਐਂਗਲ ਆ ਜਿੱਥੇ ਮੈਂ ਅਮਨ ਜੀ ਨੇ ਇੱਕ ਕਿਉਂ ਇੱਕ ਜੇ ਡਰੱਗਸ ਦਾ ਐਂਗਲ ਹੈ ਨਾ ਵੀ ਬੋਰਡਰ ਤੇ ਜਾ ਕੇ ਐਸਾ ਇੱਕ ਸੈਗਮੈਂਟ ਅਸੀਂ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਸਭ ਤੋਂ ਵੱਡੀ ਭੈੜ ਸਾਡੀ ਕਮਿਊਨਿਟੀ ਚ ਆ ਗਈ ਆ ਉਹ ਹੈਗੀ ਡਰੱਗਸ ਐਂਡ ਬੀ ਇਟ ਇਨ ਕਬੱਡੀ ਟੂ ਜਿਹੜਾ ਮੈਂ ਇੰਡੀਆ ਜਾ ਕੇ ਆਇਆ ਉੱਥੇ ਜਿਹੜੇ ਡਰੱਗਸ ਬੈਨਡ ਆ ਜੀ ਇਨ ਦਾ ਵੈਸਟਰਨ ਵਰਲਡ ਉਹ ਇਸ ਟਾਈਮ ਪੰਜਾਬ ਦੇ ਵਿੱਚ ਸ਼ਰੇਆਮ ਖੁੱਲੇ ਮਿਲਦੇ ਆ ਐਂਡ ਦੇ ਆਲ ਔਨ ਸਟੀਰੋਇਡਸ ਔਰ ਅਮੀਨੋ ਐਸਿਡਸ ਔਰ ਕ੍ਰੀਏਟਿਨ ਜਿਹੜੀਆਂ ਚੀਜ਼ਾਂ ਸਾਡੇ ਸਿਹਤ ਨੂੰ ਸਾਡੇ ਮਨ ਨੂੰ ਤੇ ਸਾਨੂੰ ਗੁਰੂ ਨਾਨਕ ਦੇ ਦਰ ਰਾਹ ਤੋਂ ਦੂਰ ਕਰ ਰਹੇ ਆ ਸੋ ਇਟਸ ਟਾਈਮ ਵੀ ਹੈਵ ਟੂ ਵੇਕ ਅਪ ਦਿਸ ਇਜ਼ ਦਾ ਮੀਡੀਆ ਜੇ ਅਸੀਂ ਨਾ ਕੀਤਾ ਹੁਣ ਆਖਰ ਦੇ ਵਿੱਚ ਇੱਥੇ ਇੱਕ ਜਥੇਬੰਦੀ ਆ ਗੁਰਸਿੱਖਾਂ ਤੁਹਾਨੂੰ ਦੱਸਣਗੇ ਗੁਰੂ ਗੋਬਿੰਦ ਸਿੰਘ ਚਿਲਡਰਨ ਫਾਊਂਡੇਸ਼ਨ ਉਹ ਬੱਚਿਆਂ ਨੇ ਸਾਰੇ ਕੈਨੇਡਾ ਚ ਦੌੜ ਕੀਤੀ ਆ ਤੇ ਮੈਂ ਹੈਰਾਨ ਆ ਵੀ ਉਹਨਾਂ ਨੇ ਉਹ ਕੰਮ ਕੀਤਾ ਜਿਹੜਾ ਅੱਜ ਤੱਕ ਕਿਸੇ ਨੇ ਕੀਤਾ ਹੀ ਨਹੀਂ ਹੁਣ ਉਹਨਾਂ ਦੀ ਇਹ ਸੋਚ ਆ ਉਹ ਹਰ ਸਾਲ ਇੱਕ ਰਨ ਵੀ ਕਰਦੇ ਆ ਉਹਨਾਂ ਨੂੰ ਵੀ ਅਸੀਂ ਲੈ ਕੇ ਹਾਈਲਾਈਟ ਕਰਦੇ ਉਹਨਾਂ ਨੇ ਇੱਕ ਸੋਚ ਆ ਵੀ ਅਸੀਂ ਇਨ 5 years ਵੀ ਵਾਂਟ ਟੂ ਰਨ ਆਲ ਆਫ ਦਾ ਵਰਲਡ ਤੁਸੀਂ ਦੇਖੋ ਇੱਥੇ ਦੇ ਜੰਮਪਲ ਬੱਚੇ ਤੇ ਅਸੀਂ ਹੁਣ ਠੀਕ ਆ ਬਾਦਲ ਟੋੜਾ ਹੈਗੇ ਆ ਵੀ ਪੰਥਕ ਮਸਲੇ ਹੈਗੇ ਆ ਥੋੜੇ ਆ ਘੱਟ ਯੂ ਨੋ ਸਮੋਸੇ ਖਾਈਏ ਤੇ ਪਾਣੀ ਪੀਏ on a couple of points by Surinder Singh inspired me just to kind of focus on two issues as well youth kalyana what are youth interested in they're interested in music yes. and sports yes. those two things we have cut out of our mainstream religion yeah. the two things that bring jithe the machi for ni na you have to find the interest hun kal da mainu utthe gurdwara de vich ek naujawan agur sikh naujawan maybe he's 17 years old and he was glowing kehna uncle ji I want your help mera kehna ni kehna main music producer ha I make music will you put my music on the Sikh channel mera keh depends because ya sadi dharmak hai ki he said it is pure dharmak music really? but I'm innovating I'm using new beats new kind of instruments new kind of ways would you put it on mera kyon na you send me the your samples hai ki so for me that is the epitome this is the direction we need to go sports itthe gal kiti hai na jadon main young si mera itthe bada baitha hai dastuga I wanted to be a professional football player and in fact I had the potential I played semi professional football tajde main papi nu kehme main football bana kadi kehnda eh kam hi karna bellyan da kam tu tu ko doctor bana ja kuch bana ha so our parents discouraged them from these things no wonder we are all overweight so Sikh channel has got to innovate we have to have creativity and one more thing last night mai ek bibi gursikh bibi tayar par tayar dastar de naal mai unnu puchya mai kya what would you like Sikh channel to promote you know what she said humanity kindi aaj humanity da yug hega not sectarianism not fundamentalism not extremism she said I want you to project Sikhism as the faith for all humanity and then the youth will be with you ਬਹੁਤ ਬਹੁਤ ਧੰਨਵਾਦ ਡਾਕਟਰ ਜੀ ਕਿਉਂਕਿ ਸਪੋਰਟਸ ਦੀ ਗੱਲ ਬਹੁਤ ਇਹੋ ਜਿਹੇ ਮਸਲੇ ਆਪਣੇ ਹੈਗੇ ਆ ਜਿਹੜੇ ਯੂਥ ਨੂੰ ਜਾਂ ਸਿੱਖ ਚੈਨਲ ਨੇ ਕਰਨੇ ਆ ਹੁਣ ਸਾਨੂੰ ਮੈਂ ਕਈ ਵਾਰੀ ਕਹਿੰਦਾ ਹੁਣ ਵੀ ਜਿਹੜੀ ਚਾਰ ਦੀਵਾਰੀ ਹੈ ਨਾ ਉਸ ਤੋਂ ਬਾਹਰ ਨਿਕਲ ਕੇ ਸਾਨੂੰ ਕਿ ਮਾੜੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਦਸਤਾਰ ਦੀ ਆਉਂਦੀ ਹੈ ਕਿਸੇ ਵੀ ਚੀਜ਼ ਦੀ ਆਉਂਦੀ ਹੈ ਅਸੀਂ ਆਪੇ ਡਿਸਕਸ ਕਰੀ ਜਾਂਦੇ ਹਾਂ ਅਤੇ ਜਿੱਥੇ ਮੇਨ ਸਟ੍ਰੀਮ ਨੂੰ ਦੱਸਣਾ ਚਾਹੀਦਾ ਉਹ ਨਹੀਂ ਦੱਸ ਰਿਹਾ ਅਤੇ ਤੁਹਾਡੇ ਨਾਲ ਮੈਂ ਆਪਣੇ ਬਿੰਦ ਸਿੰਘ ਫਤ ਫੇਰ ਕੋਈ ਆਉਂਦਾ ਤੁਹਾਡੇ ਨਾਲ ਬੈਠੇ ਨੇ ਰਣਵੀਰ ਸਿੰਘ ਜੀ USA ਤੋਂ ਇਹ ਆਏ ਨੇ ਕਿਉਂਕਿ USA ਵੀ ਪਹੁੰਚਣਾ ਅਸੀਂ ਰਣਵੀਰ ਸਿੰਘ ਜੀ ਟੋਟਲ ਅੱਛਾ ਮੈਂ ਯੂਨਾਈਟਿਡ ਸਿੱਖ ਮੈਂ ਲਿਖਵਾਇਆ ਇਸ ਤਰ੍ਹਾਂ ਗਿਆ ਸੋਰੀ ਰਣਵੀਰ ਸਿੰਘ ਯੂਨਾਈਟਿਡ ਸਿੱਖ ਤੋਂ ਹਾਂਜੀ ਸੋ ਆਪ ਜੀ ਸਿੱਖ ਚੈਨਲ ਦੀ ਇੱਥੇ ਦੀ ਕਿਹੋ ਜਿਹੀ ਗੱਲਾਂ ਸੋਚਦੇ ਹੋ ਵੀ ਹਾਂ ਕਿਹੋ ਜਿਹੇ ਕੀ ਕੰਮ ਕਰਨੇ ਚਾਹੀਦੇ ਹਨ ਯੂਕੇ ਤੋਂ ਆਏ ਹੋਏ ਸਾਰੇ ਸੂਝਵਾਨ ਸੱਜਣਾਂ ਨੂੰ ਭਰਾਵਾਂ ਨੂੰ ਅਤੇ ਜਿੰਨੇ ਵੀ ਸੰਗਤ ਅਤੇ ਸਿੱਖ ਚੈਨਲ ਦੇਖ ਰਹੀ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਸੋਹਣੇ ਵਿਚਾਰ ਆਪ ਸਾਰਿਆਂ ਦੇ ਸੋਹਣੇ ਨੇ ਅਤੇ ਮਨ ਦੇ ਵਿੱਚ ਕੁਛ ਤਮੰਨਾ ਸਨ ਜਿਹੜੀਆਂ ਸਿੱਖ ਚੈਨਲ ਨੂੰ ਜਦੋਂ ਯੂਕੇ ਵਿੱਚ ਦੇਖਦੇ ਸੀ ਅਤੇ ਉਹ ਸੋਚ ਆਉਂਦੀ ਸੀ ਕਿ ਸਾਡੇ ਕੋਲ ਵੀ ਐਸਾ ਪਲੇਟਫਾਰਮ ਹੋਵੇ ਜਿੱਥੋਂ ਬੱਚੇ ਜਿਹੜੇ ਨੇ ਉਹ ਇਹ ਜਿਹੜੀਆਂ ਵੈਲੂਏਬਲ ਗੱਲਾਂ ਨੇ ਇਹ ਸੁਣ ਸਕਣ ਅਤੇ ਸਮਝ ਸਕਣ
ਸਾਡੀ ਕਮਿਊਨਿਟੀ ਦੇ ਵਿੱਚ ਕਿਉਂਕਿ ਅਸੀਂ ਬਿਲਕੁਲ ਸਾਡੀ ਆਈਡੈਂਟੀ ਵੱਖਰੀ ਆ ਅਤੇ ਇਸ ਕਰਕੇ ਸਾਨੂੰ ਚੈਲੇਂਜਸ ਨੇ ਉਹਨਾਂ ਨੂੰ ਉਹ ਚੈਲੇਂਜਸ ਯੂਰਪ ਵਿੱਚ ਹੋ ਸਕਦੇ ਨੇ ਨੌਰਥ ਅਮਰੀਕਾ 'ਚ ਹੋ ਸਕਦੇ ਨੇ ਏਸ਼ੀਆ ਦੇ ਕਿਸੇ ਪਾਰਟ ਵਿੱਚ ਹੋ ਸਕਦੇ ਨੇ ਬਟ ਮੇਰੀ ਸੋਚ ਮੁਤਾਬਕ ਅੱਜ ਸਾਡੇ ਕੋਲ ਇੱਕ ਐਸਾ ਪਲੇਟਫਾਰਮ ਅਵੇਲੇਬਲ ਹੋ ਗਿਆ ਸਿੱਖ ਚੈਨਲ ਦੇ ਥਰੂ ਕਿ ਜੇ ਸਾਨੂੰ ਕਿਤੇ ਵੀ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਪਰਿਵਾਰ ਦੀ ਤਰ੍ਹਾਂ ਬੈਠ ਕੇ ਉੱਤੇ ਡਿਸਕਸ ਕਰ ਸਕਦੇ ਹਾਂ ਅਤੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਸਕਦੇ ਹਾਂ ਔਰ ਆਪਣੀ ਉਸ ਕਠਿਨਾਈ ਨੂੰ ਅਸੀਂ ਆਸਾਨੀ ਨਾਲ ਦੂਜੇ ਭਰਾਵਾਂ ਤੱਕ ਪਹੁੰਚਾ ਸਕਦੇ ਹਾਂ ਥਰੂ ਸਿੱਖ ਚੈਨਲ ਇੱਕ ਗੱਲ ਹੋਰ ਸੀ ਅਸੀਂ ਨੌਰਥ ਅਮਰੀਕਾ ਦੇ ਵਿੱਚ ਕਾਫੀ ਸਾਰੇ ਪੰਜਾਬੀ ਪ੍ਰੋਗਰਾਮ ਟੀਵੀ 'ਤੇ ਦੇਖਦੇ ਸੀ ਪਰ ਜਦੋਂ ਉਹ ਪੰਜਾਬੀ ਪ੍ਰੋਗਰਾਮ ਦੇਖਦੇ ਸੀ ਤਾਂ ਉਹਦੇ ਵਿੱਚੋਂ ਸੱਭਿਆਚਾਰ ਲੱਭਣ ਦੀ ਕੋਸ਼ਿਸ਼ ਕਰਦੇ ਸਨ ਕਿ ਸੱਭਿਆਚਾਰ ਸਾਡਾ ਇਹ ਨਹੀਂ ਹੈ ਜੋ ਸਾਨੂੰ ਇਹਨਾਂ ਪ੍ਰੋਗਰਾਮਾਂ ਵਿੱਚ ਵਿਖਾਇਆ ਜਾ ਰਿਹਾ ਉਹ ਬਿਲਕੁਲ ਹੀ ਉਸ ਤੋਂ ਵੱਖਰੇ ਸਨ ਉਮੀਦ ਹੈ ਕਿ ਸਿੱਖ ਚੈਨਲ ਦੇ ਥਰੂ ਜਦੋਂ ਸਾਡੇ ਪਰਿਵਾਰ ਬੈਠ ਕੇ ਬੱਚਿਆਂ ਨਾਲ ਮਾਵਾਂ ਭੈਣਾਂ ਬੈਠਣਗੀਆਂ ਅਤੇ ਚੰਗੇ ਚੰਗੇ ਪ੍ਰੋਗਰਾਮ ਸੁਣਨ ਨੂੰ ਦੇਖਣ ਨੂੰ ਮਿਲਣਗੇ ਅਤੇ ਮਹਿਸੂਸ ਕਰਾਂਗੇ ਕਿ ਆਹ ਚੀਜ਼ ਅਸੀਂ ਲੱਭ ਰਹੇ ਸੀ ਜੋ ਸਾਨੂੰ ਮਿਲ ਗਈ ਬਾਕੀ ਗੱਲ ਅਸੀਂ ਸਾਰਿਆਂ ਡਿਸਕਸ ਕੀਤੀ ਆ ਜਿਹੜੀ ਯੂਥ ਦੀ ਗੱਲ ਆ ਯੂਥ ਨੂੰ ਐਮਪਾਵਰ ਕਰਨ ਲਈ ਐਜੂਕੇਟ ਕਰਨ ਲਈ ਉਮੀਦ ਕਰਦਾ ਕਿ ਸਾਡੇ ਕੋਲ ਇੱਕ ਐਸਾ ਪਲੇਟਫਾਰਮ ਆ ਗਿਆ ਜਿੱਥੇ ਯੂਥ ਬੈਠ ਕੇ ਗੱਲ ਕਰ ਸਕੇਗਾ ਯੂਥ ਆਪਣੇ ਮਸਲਿਆਂ ਨੂੰ ਆਪਣੀ ਜਿਹੜੇ ਉਹਨਾਂ ਦੇ ਮਿਸ਼ਨ ਨੇ ਜੋ ਉਹਨਾਂ ਦਾ ਪੈਸ਼ਨ ਆ ਉਹਦੇ ਬਾਰੇ ਉਹ ਆਪ ਬੈਠ ਕੇ ਵਿਚਾਰ ਕਰਨਗੇ ਅਤੇ ਸਾਨੂੰ ਸਮਝਾਉਣਗੇ ਕਿ ਸਾਨੂੰ ਚਾਹੀਦਾ ਕੀ ਆ ਸਾਡੀ ਆਈਡੈਂਟੀ ਵੱਖਰੀ ਆ ਗੁਰੂ ਸਾਹਿਬਾਨ ਦਾ ਜੋ ਮਲਟੀਕਲਚਰਿਜ਼ਮ ਦਾ ਇਕੱਠਿਆਂ ਹੋ ਕੇ ਕੰਮ ਕਰਨ ਦਾ ਫਲਾਸਫੀ ਜੋ ਫਲਸਫਾ ਸਾਨੂੰ ਦਿੱਤਾ ਸੀ ਉਹ ਇਹੀ ਸਾਨੂੰ ਸਿਖਾਉਂਦਾ ਸੀ ਕਿ ਤੁਸੀਂ ਵੱਖ ਰਹਿ ਕੇ ਵੀ ਇਕੱਠੇ ਕਿੱਦਾਂ ਰਹਿ ਸਕਦੇ ਹੋ ਤੁਹਾਡੀ ਦਿੱਖ ਵੱਖਰੀ ਹੋ ਸਕਦੀ ਆ ਤੁਹਾਡਾ ਰੰਗ ਵੱਖਰਾ ਹੋ ਸਕਦਾ ਆ ਤੁਹਾਡਾ ਧਰਮ ਵੱਖਰਾ ਹੋ ਸਕਦਾ ਪਰ ਉਹਦਾ ਇਹ ਮਤਲਬ ਨਹੀਂ ਹੈ ਕਿ ਜੋ ਅੱਜ ਸਾਨੂੰ ਸਿਖਾਇਆ ਜਾ ਰਿਹਾ ਖਾਸ ਤੌਰ 'ਤੇ ਯੂਰਪ ਦੇ ਵਿੱਚ ਜਾਂ ਨੌਰਥ ਅਮਰੀਕਾ ਦੇ ਵਿੱਚ ਮਲਟੀਕਲਚਰਿਜ਼ਮ ਦੇ ਅੰਡਰ ਨਾ ਹੇਠ ਫਰਾਂਸ ਦੇ ਵਿੱਚ ਸਾਡੀ ਦਸਤਾਰ 'ਤੇ ਪਾਬੰਦੀ ਲਗਾਈ ਉਹ ਬਿਲਕੁਲ ਪੁੱਠੇ ਤਰੀਕੇ ਨਾਲ ਸਾਨੂੰ ਜੋ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ ਹੈ 9/11 ਦੇ ਅੰਦਰ ਉਹ ਤਰੀਕਾ ਹੈ ਬਟ ਨਹੀਂ ਸਿੱਖ ਫਿਲਾਸਫੀ ਸਾਨੂੰ ਜੋ ਸਮਝਾਉਂਦੀ ਹੈ ਕਿ ਭਾਈ ਤੁਸੀਂ ਵੱਖਰੇ ਵੱਖਰੇ ਹੋ ਕੇ ਵੀ ਵੱਖ ਵੱਖ ਤੁਹਾਡੀ ਸੋਚ ਹੁੰਦਿਆਂ ਹੋਇਆਂ ਵੀ ਤੁਸੀਂ ਕਿਸ ਤਰ੍ਹਾਂ ਇਕੱਠਿਆਂ ਰਹਿਣਾ ਉਸ ਫਿਲਾਸਫੀ ਨੂੰ ਅਸੀਂ ਸਿੱਖ ਚੈਨਲ ਦੇ ਥਰੂ ਗੁਰਦੁਆਰਿਆਂ ਦੀ ਚਾਰਦੁਆਰੀ ਤੋਂ ਬਾਹਰ ਵੀ ਲੋਕਾਂ ਨੂੰ ਦੱਸਣ ਵਿੱਚ ਕਾਮਯਾਬ ਹੋਵਾਂਗੇ ਜਿਹਦੀ ਬਹੁਤ ਜ਼ਿਆਦਾ ਸਖ਼ਤ ਲੋੜ ਆ ਗੁਰੂ ਸਾਹਿਬਾਨ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਮਿਸ਼ਨ ਦੇਖ ਲਈਏ ਅਤੇ ਉਹਨਾਂ ਦੀਆਂ ਉਦਾਸੀਆਂ ਕਰਨ ਦਾ ਮੈਂ ਸੋਚਦਾ ਕਿ ਇਹੀ ਕਾਰਨ ਸੀ ਕਿ ਉਹਨਾਂ ਨੇ ਵੱਖ ਵੱਖ ਲੋਕਾਂ ਤੱਕ ਅਪਰੋਚ ਕੀਤੀ ਕਿ ਭਾਈ ਰੱਬ ਨੂੰ ਸਹੀ ਤਰੀਕੇ ਨਾਲ ਮੰਨਣ ਦਾ ਰਸਤਾ ਆਇਆ ਤੁਹਾਡੇ ਕੋਲ ਆਪਣੇ ਧਰਮ ਦੀ ਫਰੀਡਮ ਹੋਵੇ ਤੁਸੀਂ ਆਪਣੇ ਧਰਮ ਦੀ ਪ੍ਰੈਕਟਿਸ ਜੋ ਤੁਹਾਨੂੰ ਤੁਹਾਡੇ ਧਾਰਮਿਕ ਗੁਰੂਆਂ ਨੇ ਸਿਖਾਇਆ ਉਹਦੇ ਅਨੁਸਾਰ ਉਹਦੇ ਅਕੋਰਡਿੰਗਲੀ ਕਰ ਸਕੋ ਇਹ ਜਿਹੜੀ ਫਿਲਾਸਫੀ ਆ ਇਸ ਵੇਲੇ ਸੰਸਾਰ ਨੂੰ ਜਿਸ ਤਰ੍ਹਾਂ ਵੀਰ ਜੀ ਹੋਣਾ ਦੱਸਿਆ ਕਿ ਕੱਲ੍ਹ ਨੌਜਵਾਨ ਲੜਕੀ ਨੇ ਦੱਸਿਆ ਕਿ ਹਿਊਮੈਨਿਟੀ ਦੀ ਗੱਲ ਜਿਹੜੀ ਸਭ ਤੋਂ ਜ਼ਿਆਦਾ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ ਲੈਂਦੇ ਹਾਂ ਕਿ ਹਰ ਮਜ਼ਹਬ ਦੇ ਹਰ ਫਿਰਕੇ ਦੇ ਲੋਕਾਂ ਨੂੰ ਉੱਥੇ ਗੁਰੂ ਸਾਹਿਬਾਨ ਨੇ ਜਗ੍ਹਾ ਦਿੱਤੀ ਹੈ ਅਤੇ ਇਸ ਫਿਲਾਸਫੀ ਦੀ ਇਸ ਸੰਸਾਰ ਨੂੰ ਇਸ ਵੇਲੇ ਸਭ ਤੋਂ ਸਖ਼ਤ ਜ਼ਰੂਰਤ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਜੋ ਨਿੱਘ ਜੋ ਆਨੰਦ ਯੂਰਪ ਦੇ ਵਿੱਚ ਸਿੱਖ ਕਮਿਊਨਿਟੀ ਅਤੇ ਹੋਰ ਕਮਿਊਨਿਟੀਆਂ ਸਿੱਖ ਚੈਨਲ ਦੇ ਥਰੂ ਮਾਣ ਰਹੇ ਸਨ ਅਸੀਂ ਵੀ ਉਹ ਬੜੀ ਛੇਤੀ ਹੀ ਨੌਰਥ ਅਮਰੀਕਾ ਦੇ ਵਿੱਚ ਅਫਰੀਕਾ ਦੇ ਅੰਦਰ ਔਰ ਪਰਮਾਤਮਾ ਕਿਰਪਾ ਕਰੇ ਸਾਰੇ ਸੰਸਾਰ ਦੇ ਅੰਦਰ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਧਰਮ ਹੈ ਉਹਦੀ ਜੋ ਖੁਸ਼ਬੂ ਆ ਅਸੀਂ ਮਾਣ ਸਕਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਵਡਮੁੱਲੇ ਖਿਆਲ ਰਮੀਤ ਸਿੰਘ ਜੀ ਤੁਸੀਂ ਦਿੱਤੇ ਕਿਉਂਕਿ ਇਹੋ ਜਿਹੇ ਖਿਆਲਾਂ ਦੇ ਨਾਲ ਹੀ ਅਸੀਂ ਲੈ ਕੇ ਤੁਰ ਸਕਾਂਗੇ ਮੈਂ ਇਹਦੇ ਸਾਡੇ ਕੋਲ ਸੁਰਿੰਦਰ ਸਿੰਘ ਜੀ ਖੇਲਾ ਬੈਠੇ ਨੇ ਇਹ ਦੱਸੋ ਵੀ ਜਿਹੜੀ ਫੈਮਿਲੀਜ਼ ਨੇ ਉਹ ਵੈਲਿਊ ਜਿਹੜੀਆਂ ਸਾਡੀਆਂ ਹੈਗੀਆਂ ਸਿੱਖੀ ਦੀਆਂ ਉਹ ਸਿੱਖ ਚੈਨਲ ਦੇ ਨਾਲ ਕਿੱਦਾਂ ਬਾਹਰ ਅੱਗੇ ਲੈ ਕੇ ਜਾਵਾਂਗੇ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜਿਹੜੇ ਇੰਗਲੈਂਡ ਤੋਂ ਅਤੇ ਵਰਲਡ ਵਾਈਡ ਸੱਜਣ ਆਏ ਹਨ ਉਹਨਾਂ ਦਾ ਸਵਾਗਤ ਹੈ ਇੱਥੇ ਵੈਲਕਮ ਟੂ ਟੋਰਾਂਟੋ ਅਤੇ ਬਾਕੀ ਸਿੱਖ ਚੈਨਲ ਜਿਹੜਾ ਲਾਂਚ ਹੋਇਆ ਇਹਦੀ ਕੱਲ੍ਹ ਜਿਹੜੀ ਓਪਨਿੰਗ ਹੋਈ ਆ ਇਤ ਲਾਈਕ ਇਟਸ ਰੀਅਲੀ ਰੀਅਲੀ ਵੈਂਟ ਵੈਲ ਅਤੇ ਉੱਥੇ ਜਿਹੜਾ ਰਿਸਪੋਂਸ ਮਿਲਿਆ ਅਤੇ ਮੈਂ ਤਾਂ ਬਿਲੀਵ ਨਹੀਂ ਕਰ ਸਕਦਾ ਸੀ ਮੈਂ ਪਰ ਦੇਖਿਆ ਪਰ ਰਾਤੀ ਫੀਡਬੈਕ ਦੇ ਵਿੱਚ ਵੀ ਰਾਤੀ ਤਕਰੀਬਨ 11-12 ਵਜੇ 'ਤੇ ਮੈਂ ਵੀ ਲਾਈਨ 'ਚ ਲੱਗਾ ਰਿਹਾ ਅਤੇ ਮੈਨੂੰ ਫੀਡਬੈਕ ਦੇਣ ਦਾ ਚਾਂਸ ਨਹੀਂ ਮਿਲਿਆ ਅਤੇ ਉੱਥੇ ਜਿਹੜੀ ਯੂਥ ਸੀਗਾ ਅਤੇ ਹੋਰ ਫੈਮਿਲੀ ਜਿੱਦਾਂ ਤੁਸੀਂ ਕਿਹਾ
everybody welcome Sikh channel in North America. ਤੇ ਇਹਦੀ ਲੋੜ ਵੀ ਸੀਗੀ, ਇਹਦੀ ਭੁੱਖ ਵੀ ਸੀਗੀ, ਜਿਹੜੀ ਕਿ ਹੁਣ ਪੂਰੀ ਹੋਣ ਜਾ ਰਹੀ ਹੈ। ਤੇ ਇਹਦਾ ਫਾਇਦਾ ਫੈਮਲੀਜ਼ ਨੂੰ ਤਾਂ ਇੰਨਾ ਹੋਏਗਾ, ਜਿੱਦਾਂ ਰਣਵੀਰ ਸਿੰਘ ਉਹਨਾਂ ਨੇ ਦੱਸਿਆ ਕਿ ਜੋ ਅਸੀਂ ਚਾਹੁੰਦੇ ਦੇਖਣ ਨੂੰ ਉਹ ਮਿਲ ਨਹੀਂ ਰਿਹਾ ਸੀ, ਕਿਉਂਕਿ ਮੋਸਟਲੀ ਕਮਰਸ਼ਲਾਈਜ਼ ਵਾ। ਤੇ ਜਿੱਦਾਂ ਪਹਿਲਾਂ ਵੀ ਤੁਸੀਂ ਪੁੱਛਿਆ ਸੀਗਾ ਕੁਐਸਚਨ ਕਿ ਇੱਥੇ ਦਾ ਮੀਡੀਆ ਕਿੱਦਾਂ ਫੀਲ ਕਰਦਾ ਹੈ, ਇੱਥੇ ਦੇ ਮੀਡੀਆ ਨੇ ਜਿਹੜਾ ਕੱਲ੍ਹ ਸਾਥ ਦਿੱਤਾ ਵਿਦਆਊਟ ਨੋਟਿਸ ਔਰ ਸ਼ਾਰਟ ਨੋਟਿਸ ਦੇ ਨਾਲ, ਉਹਨਾਂ ਨੇ ਆਪਣੀਆਂ ਬਾਹਾਂ ਖੋਲ੍ਹ ਕੇ ਵੈਲਕਮ ਕੀਤਾ ਸਾਰਿਆਂ ਨੂੰ। ਉਹਨਾਂ ਨੇ ਆਪ ਆ ਕੇ ਕਿਹਾ ਕਿ ਆਓ ਜੀ, ਸਾਨੂੰ ਇੱਥੇ ਜਿੰਨਾ ਵੀ ਸਾਡੀ ਹੈਲਪ ਅਸੀਂ ਕਰ ਸਕਦੇ ਹਾਂ ਅਸੀਂ ਕਰਾਂਗੇ, ਅਤੇ ਉਹਨਾਂ ਨੇ ਹੈਲਪ ਬਹੁਤ ਕੀਤੀ ਆ। ਅਤੇ ਦੂਸਰੀ ਗੱਲ ਇਹ ਆ, ਤੁਸੀਂ ਕਿਹਾ ਵੀ ਮੀਡੀਆ ਕਿਵੇਂ ਫੀਲ ਕਰੂਗਾ, ਇਹ ਸਿਆਣਿਆਂ ਨੇ ਕਿਹਾ ਆ ਕਿ ਜੇ ਇੱਕ ਦੀਵੇ ਦੇ ਨਾਲ ਦੂਆ ਦੀਵਾ ਜਗਾ ਦੇਵੇ ਤਾਂ ਪਹਿਲੇ ਦੀ ਰੋਸ਼ਨੀ ਘੱਟਦੀ ਨਹੀਂ, ਵੱਧਦੀ ਆ ਉਹਦੇ ਨਾਲ। ਅਤੇ ਇਹਦੇ ਨਾਲ ਜਿਹੜਾ ਇੱਥੇ ਦਾ ਮੀਡੀਆ ਵੀ ਆ, ਉਹਨੂੰ ਵੀ ਹੋਰ ਜਿੱਦਾਂ ਤੁਸੀਂ ਕਿਹਾ ਟੌਰਚ ਆਈ ਆ, ਅਤੇ ਇਹਨੂੰ ਟੌਰਚ ਅੱਗੇ ਲਿਜਾਊ, ਉਹ ਵੀ ਮੀਡੀਆ ਲੋਕਲ ਮਸਲੇ ਉਹ ਹੱਲ ਕਰਦਾ, ਪਰ ਹੁਣ ਹੈਗਾ ਜਿਹੜਾ ਗਲੋਬਲਾਈਜ਼ ਵਿਲੇਜ ਬਣ ਗਿਆ ਜਿਹੜਾ ਵਰਲਡ ਵਾ, ਤਾਂ ਉਹਦੇ ਵਿੱਚ ਸਿੱਖ ਚੈਨਲ ਦੇ ਵਿੱਚ ਅਸੀਂ ਸਭ ਕੁਛ ਡਿਸਕਸ ਕਰ ਸਕਾਂਗੇ, ਇਹਦਾ ਸਾਰਿਆਂ ਨੂੰ ਫਾਇਦਾ ਹੋਊਗਾ। ਥੈਂਕ ਯੂ ਵੈਰੀ ਮਚ। ਬਹੁਤ ਬਹੁਤ ਧੰਨਵਾਦ ਜੀ। ਸਿੱਖ ਚੈਨਲ ਦੇ ਪਿਆਰੇ ਦਰਸ਼ਕੋ, ਇਹ ਵਿਊਜ਼ ਇੱਥੇ ਟੋਰਾਂਟੋ ਤੋਂ ਤੁਸੀਂ ਸੁਣ ਰਹੇ ਸੋ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਵੀ ਹੈ, ਉਸਦੀ ਪਹਿਲਾ ਪ੍ਰਕਾਸ਼ ਉਤਸਵ, ਉਸਦੀ ਲੱਖ ਲੱਖ ਵਧਾਈ ਹੈ। ਕਿਉਂਕਿ ਇੱਕ ਸ਼ਾਇਰ ਨੇ ਕਿਹਾ ਸੀ, ਕੁਦਰਤ ਦੇ ਕਾਨੂੰਨ ਮੇਂ ਚਲਤਾ ਹੈ, ਜੇ ਕੁਲਦਹਿਰ ਜਬ ਅੰਧੇਰਾ ਪੜ ਜਾਤਾ ਹੈ ਤੋ ਸੂਰਜ ਨਿਕਲਤਾ ਹੈ ਜੀ। ਤੋ ਇਹ ਸੂਰਜ ਉਸ ਰੋਸ਼ਨੀ ਦੇ ਹੇਠਾਂ ਸਿੱਖ ਪੰਥ ਚੱਲ ਰਿਹਾ, ਉਹ ਰੋਸ਼ਨੀ ਅਸੀਂ ਇਸੇ ਰਾਹੀਂ ਲੈ ਕੇ ਅੱਗੇ ਤੁਰੇ ਰਹਿਣਾ ਹੈ। ਲੱਖ ਲੱਖ ਵਧਾਈ ਹੋਵੇ। ਤੇ ਮੈਂ ਸਾਰੇ ਹੀ ਇੱਥੇ ਸੱਜਣਾਂ ਦਾ ਜਿੰਨੇ ਬੈਠੇ ਨੇ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅਗਲਾ ਪ੍ਰੋਗਰਾਮ ਹੈ ਜੋ ਲਾਈਵ ਇੱਥੋਂ ਟੋਰਾਂਟੋ ਦੇ ਵਿੱਚ ਸਕਾਬਰੋ ਛੋਟਾ ਜਿਹਾ ਨਾਲ ਟਾਊਨ ਹੈ, ਉਸ ਗੁਰਦੁਆਰੇ ਤੋਂ ਆਉਣਾ ਹੈ, ਉਹ ਪ੍ਰੋਗਰਾਮ ਉੱਥੋਂ ਰਿਵਿਊ ਕੀਤਾ ਜਾਵੇਗਾ ਲਾਈਵ, ਤੇ ਉਹ ਦੇਖਦੇ ਰਹਿਣਾ। ਤੋ ਇੱਥੇ ਸਾਰਿਆਂ ਸੱਜਣਾਂ ਦਾ ਧੰਨਵਾਦ ਕਰਦੇ ਹੋਏ ਇੱਥੇ ਹੀ ਸਮਾਪਤੀ ਹੈ। ਕਿਸੇ ਕਿਸਮ ਦੀ ਗਲਤੀ ਹੋ ਗਈ ਤੇ ਜ਼ਰੂਰ ਮਾਫ਼ ਕਰ ਦੇਣਾ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।